ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਾਮ ਦੇ ਦੀਵਾਨ ਵਿੱਚ ਕਈ ਦਿਨਾਂ ਤੋਂ ਆਪ ਇੱਕ ਲੜੀਵਾਰ ਵਿਚਾਰ ਸਰਵਣ ਕਰ ਰਹੇ ਹੋ ਔਰ ਉਸ ਸੰਬੰਧ ਵਿੱਚ ਹੁਣ ਗੁਰੂ ਕੇ ਕੀਰਤਨੀਆਂ ਨੇ ਬੜੇ ਸੋਹਣੇ ਢੰਗ ਨਾਲ ਸ਼ਬਦ ਆਪ ਨੂੰ ਸਰਵਣ ਕਰਾਇਆ ਹੈ। ਮਿਲ ਜਗਦੀਸ਼ ਮਿਲਨ ਕੀ ਵਰੀਆ, ਇੱਕ ਅਵਸਰ ਹੈ, ਇੱਕ ਮੌਕਾ ਹੈ, ਮਨੁੱਖ ਜਨਮ ਇੱਕ ਚੌਕ ਹੈ, ਅਗਰ ਅੱਗੇ ਨਿਕਲ ਜਾਏ ਤਾਂ ਫਿਰ ਅਵਸਰ ਦਾ ਲਾਭ ਮਿਲ ਸਕਦਾ ਹੈ, ਇਹ ਪਰਮਾਤਮਾ ਵਿੱਚ ਲੀਨ ਹੋ ਸਕਦਾ ਹੈ, ਇਹ ਪਰਮਾਤਮਾ ਦਾ ਸਰੂਪ ਹੋ ਸਕਦਾ ਹੈ, ਪਰ ਅਵਸਰ ਇਹ ਗਵਾ ਵੀ ਸਕਦਾ ਹੈ। ਅਵਸਰ ਚੁੱਕਾ ਹੱਥ ਨਾ ਆਵੇ, ਅਹਿਲਾ ਜਨਮ ਗਵਾਇਆ। ਬਹੁਤ ਲੰਬੀ ਇਹ ਸਾਡੀ ਯਾਤਰਾ ਹੈ ਔਰ ਮੈਂ ਇੱਕ ਦਫ਼ਾ ਦੁਹਰਾਵਾਂ, ਜਿੱਥੋਂ ਜਿੱਥੋਂ ਲੰਘ ਕੇ ਆਇਆ, ਜਿਸ ਜਿਸ ਜੂਨ ਤੋਂ, ਜਿਸ ਜਿਸ ਪੜਾਓ ਤੋਂ, ਉਸ ਦੇ ਸੰਸਕਾਰ ਸਾਡੇ ਅੰਦਰ ਨੇ। ਮਨੁੱਖਾ ਜਨਮ ਇੱਕ ਐਸਾ ਜਨਮ ਹੈ ਕਿ ਉਹਨਾਂ ਸੰਸਕਾਰਾਂ ਨੂੰ ਅਸੀਂ ਧੋ ਸਕਦੇ ਹਾਂ। ਉਹ ਜੋ ਸੰਸਕਾਰਾਂ ਦੇ ਸਰੂਪ ਵਿੱਚ ਮਨੁੱਖ ਦੇ ਅੰਦਰ ਪਸ਼ੂ ਬੈਠੇ ਨੇ, ਸਰੂਪ ਕਰਕੇ ਨਹੀਂ, ਸੁਭਾਅ ਕਰਕੇ। ਪਸ਼ੂਆਂ ਦਾ ਸਰੂਪ ਸਾਡੇ ਅੰਦਰ ਨਹੀਂ ਹੈ, ਸੁਭਾਅ ਹੈ। ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਬੋਲ ਆਪ ਜੀ ਦੇ ਸਾਹਮਣੇ ਰੱਖਦੇ ਹਾਂ, ਗੱਲ ਸਪਸ਼ਟ ਹੋ ਜਾਏਗੀ। ਸੰਸਕ੍ਰਿਤੀ ਸਲੋਕ ਦੇ ਅੰਦਰ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਪ੍ਰਮਾਣ ਕਰਦੇ ਨੇ, ਉਦਿਆਨ ਬਸਨੰ ਸੰਸਾਰੰ ਸੰਬੰਧੀ ਸਵਾਨ ਸਿਆਲ ਖਰੇ। ਪਾਤਸ਼ਾਹ ਕਹਿੰਦੇ ਨੇ, ਐ ਮਨੁੱਖ ਤੈਨੂੰ ਪਤਾ ਤੇਰੇ ਸੰਬੰਧੀ ਕੌਣ ਨੇ? ਹੈਰਾਨਗੀ ਹੋਵੇਗੀ ਕਿ ਗੁਰੂ ਅਰਜਨ ਦੇਵ ਜੀ ਮਹਾਰਾਜ ਮਨੁੱਖ ਦੇ ਸੰਬੰਧੀਆਂ ਬਾਰੇ ਜਾਣਕਾਰੀ ਕਰਾ ਰਹੇ ਨੇ, ਐ ਤੇਰੇ ਸੰਬੰਧੀ ਨੇ। ਔਰ ਆਪ ਸੁਣ ਕੇ ਹੈਰਾਨ ਹੋਵੋਗੇ, ਮਨੁੱਖ ਦੇ ਜਿਹੜੇ ਸੰਬੰਧੀ ਨੇ, ਜਿਨ੍ਹਾਂ ਦਾ ਜ਼ਿਕਰ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਸੰਸਕ੍ਰਿਤੀ ਸਲੋਕ ਵਿੱਚ ਕਰਦੇ ਨੇ, ਉਦਿਆਨ ਬਸਨੰ ਸੰਸਾਰੰ ਸੰਬੰਧੀ ਸਵਾਨ ਸਿਆਲ ਖਰੇ। ਐ ਮਨੁੱਖ ਤੇਰੇ ਸੰਬੰਧੀ ਨੇ ਸਵਾਨ ਕੁੱਤੇ, ਸਿਆਲ ਗਿੱਦੜ, ਖਰੇ ਖੋਤੇ। ਇਹ ਤਾਂ ਅਸੀਂ ਪਾਤਸ਼ਾਹ ਨੂੰ ਕਹਿ ਸਕਦੇ ਹਾਂ, ਮਹਾਰਾਜ ਇਹ ਤਾਂ ਮਨੁੱਖ ਦੀ ਤੋਹੀਨ ਹੈ, ਇਹ ਤਾਂ ਮਨੁੱਖ ਦੀ ਨਿਰਾਦਰੀ ਹੈ। ਮਨੁੱਖ ਅਸ਼ਰਫੁਲ ਮਖਲੂਕਾਤ ਹੈ, ਮਨੁੱਖ ਧਰਤੀ ਦਾ ਸਰਦਾਰ ਹੈ, ਔਰ ਆਪ ਕਹਿੰਦੇ ਹੋ ਸੰਬੰਧੀ ਨੇ ਸਵਾਨ ਕੁੱਤੇ, ਸਿਆਲ ਗਿੱਦੜ, ਖਰੇ ਖੋਤੇ। ਇਹ ਸਲੋਕ ਸੰਸਕ੍ਰਿਤੀ ਮਹੱਲਾ ਪੰਜਵਾਂ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਰਚਨਾ ਵਿਸ਼ੇਸ਼। ਉਦਿਆਨ ਬਸਨੰ ਸੰਸਾਰੰ ਸੰਬੰਧੀ ਸਵਾਨ ਸਿਆਲ ਖਰੇ। ਜਿਨ੍ਹਾਂ ਨਾਲ ਰਿਸ਼ਤਾ ਹੋਵੇ, ਸੰਬੰਧ ਹੋਵੇ, ਉਹਨੂੰ ਕਹਿੰਦੇ ਨੇ ਸੰਬੰਧੀ। ਸਰੂਪ ਕਰਕੇ ਨਹੀਂ, ਸੁਭਾਅ ਕਰਕੇ। ਮਨੁੱਖ ਦੇ ਅੰਦਰ ਕੁੱਤੇ ਹਨ, ਗੁਸਤਾਖੀ ਮਾਫ, ਕੁਕਰ ਬਿਰਤੀ ਇਸ ਨੂੰ ਕਹਿੰਦੇ ਨੇ, ਬਿਰਤੀ ਹੈ।
ਕੁੱਤੇ ਦਾ ਰੂਪ ਨਹੀਂ ਹੈ, ਕੁੱਤੇ ਦਾ ਸੁਭਾਅ ਹੈ, ਕੁੱਕਰ ਬਿਰਤੀ ਹੈ। ਕੁੱਤੇ ਨੂੰ ਕੁੱਤਾ ਨਹੀਂ ਚੰਗਾ ਲੱਗਦਾ, ਔਰ ਕੁੱਤਾ ਕੁੱਤੇ ਨੂੰ ਚੋਟ ਪਹੁੰਚਾਉਣ ਦੀ ਕੋਸ਼ਿਸ਼ ਕਰਦਾ ਹੈ। ਕੁੱਤਾ ਕੁੱਤੇ ਦੇ ਮੂੰਹ ਚੋਂ ਖੋਂਦਾ ਹੈ। ਮਨੁੱਖ ਦੀ ਇਹ ਫਿਤਰਤ ਹੈ। ਇੱਕ ਮੁਲਕ ਨੂੰ ਦੂਜਾ ਮੁਲਕ ਨਹੀਂ ਚੰਗਾ ਲੱਗਦਾ, ਇੱਕ ਕੌਮ ਨੂੰ ਦੂਜੀ ਕੌਮ ਨਹੀਂ ਚੰਗੀ ਲੱਗਦੀ, ਇੱਕ ਵਿਅਕਤੀ ਨੂੰ ਦੂਜਾ ਵਿਅਕਤੀ ਨਹੀਂ ਚੰਗਾ ਲੱਗਦਾ, ਇੱਕ ਮਜ਼ਹਬ ਵਾਲੇ ਨੂੰ ਦੂਜਾ ਮਜ਼ਹਬ ਨਹੀਂ ਚੰਗਾ ਲੱਗਦਾ। ਆਖਿਰ ਇਹ ਸਭ ਕੁਝ ਮਨੁੱਖੀ ਤਲ 'ਤੇ ਹੈ, ਇਹ ਕੂਕਰ ਬਿਰਤੀ ਹੈ। ਕੁੱਤੇ ਨੂੰ ਕੁੱਤੇ ਨਾਲ ਵੈਰ ਹੈ, ਇਹਨੂੰ ਕਹਿੰਦੇ ਨੇ ਆਪਣੇ ਕੁੱਲ ਦੇ ਨਾਲ ਵੈਰ ਹੈ, ਆਪਣੀ ਜ਼ਾਤ ਨਾਲ ਵੈਰ ਹੈ, ਆਪਣੀ ਬਰਾਦਰੀ ਨਾਲ ਵੈਰ ਹੈ। ਮਨੁੱਖ ਦਾ ਵੀ ਜਿੱਥੇ ਮਨੁੱਖਤਾ ਨਾਲ ਗੂੜਾ ਸੰਬੰਧ ਹੈ, ਰਿਸ਼ਤਾ ਹੈ, ਸ਼ਰੀਕਾਚਾਰੀ ਹੈ, ਯਕੀਨ ਜਾਣੋ ਸ਼ਰੀਕਾਚਾਰੀ 'ਚ ਜਿਸ ਤਰ੍ਹਾਂ ਦਾ ਵੈਰ ਵਿਰੋਧ ਆਉਂਦਾ ਅਤੇ ਬਦਲੇ ਦੀ ਭਾਵਨਾ ਆਉਂਦੀ ਹੈ, ਸ਼ਾਇਦ ਹੀ ਕਿਧਰੇ ਹੋਵੇ। ਇਹਨੂੰ ਕੂਕਰ ਬਿਰਤੀ ਕਹਿੰਦੇ ਨੇ। ਕੁੱਤਾ ਸਰੂਪ ਕਰਕੇ ਮਨੁੱਖ ਦੇ ਅੰਦਰ ਨਹੀਂ ਹੈ, ਸੁਭਾਅ ਕਰਕੇ। ਕੁੱਤਾ ਤਨ ਕਰਕੇ ਨਹੀਂ ਹੈ ਮਨੁੱਖ ਦੇ ਅੰਦਰ, ਬਿਰਤੀ ਕਰਕੇ ਹੈ। ਔਰ ਇਹ ਗੁਰੂ ਅਰਜਨ ਦੇਵ ਜੀ ਦਾ ਸਲੋਕ ਨਾ ਹੋਵੇ ਤਾਂ ਇਸ ਤਰ੍ਹਾਂ 'ਤੇ ਕਹਿਣਾ ਵੀ ਬੜਾ ਔਖਾ ਹੈ। ਉਦਿਆਉਣ ਬਸਨਨ ਸੰਸਾਰਨ ਸੰਬੰਧੀ ਸਵਾਨ ਸਿਆਲ। ਇਹ ਬੰਦੇ ਫਿਰ ਦੂਸਰੇ ਤੇਰੇ ਸੰਬੰਧੀ ਨੇ ਗਿੱਦੜ। ਜਾਨਵਰਾਂ ਦੇ 'ਚੋਂ ਗਿੱਦੜ ਸਭ ਤੋਂ ਡਰਪੋਕ ਜਾਨਵਰ ਹੈ, ਆਪਣੀ ਛਾਇਆ ਤੋਂ ਵੀ ਡਰਦਾ ਹੈ, ਕਈ ਦਫ਼ਾ ਇਸ ਨੂੰ ਆਪਣੀ ਆਵਾਜ਼ ਤੋਂ ਵੀ ਡਰ ਲੱਗ ਜਾਂਦਾ ਹੈ। ਹਰ ਵਕਤ ਭੈਭੀਤ, ਡਰਿਆ ਡਰਿਆ ਰਹਿਣਾ। ਕੁਛ ਮਨੁੱਖ ਵੀ ਹਰ ਵਕਤ ਭੈਭੀਤ, ਹਰ ਵਕਤ ਡਰੇ ਡਰੇ। ਡਰਾਕਲ ਮਨੁੱਖ ਦਾ ਸਾਰਾ ਵਿਕਾਸ ਰੁਕ ਜਾਂਦਾ ਹੈ, ਜੋ ਰਿਸਕ ਨਹੀਂ ਲੈ ਸਕਦਾ, ਜੋ ਖਤਰਿਆਂ ਨਾਲ ਖੇਡ ਨਹੀਂ ਸਕਦਾ, ਜੋ ਖਤਰਿਆਂ ਨੂੰ ਆਪਣੇ ਦਾਮਨ ਵਿੱਚ ਰੱਖ ਨਹੀਂ ਸਕਦਾ, ਯਕੀਨ ਜਾਣੋ ਕੋਈ ਮਹਾਨ ਕੰਮ ਵੀ ਨਹੀਂ ਕਰ ਸਕਦਾ। ਇਤਨੀ ਮੈਂ ਅਰਜ਼ ਕਰਦੇ ਹਾਂ। ਡਰਾਕਲ, ਅੱਜ ਤੱਕ ਗਾਲਬਨ 8-9 ਸਾਲ ਪੁਰਾਣੀ ਗੱਲ। ਇੱਕ ਸੱਜਣ ਦੇ ਬੋਲ ਮੈਨੂੰ ਚੇਤੇ ਆਏ, ਉਹ ਮੈਨੂੰ ਕਹਿਣ ਲੱਗਾ, ਗਏ ਜੀ ਤੁਸੀਂ ਇਤਨਾ ਸਫ਼ਰ ਨਾ ਕਰਿਆ ਕਰੋ। ਅਤੇ ਮੈਂ ਉਹਨੂੰ ਕਿਹਾ, ਬਈ ਇਹ ਤਾਂ ਆਪਣੀ ਆਪਣੀ ਸੇਵਾ ਦੇ ਆਧਾਰ 'ਤੇ ਗੱਲ ਹੈ, ਜਿਸ ਢੰਗ ਦੀ ਦਾਸ ਦੀ ਸੇਵਾ ਹੈ ਕਰਨੀ ਹੈ, ਉਸ ਢੰਗ ਨਾਲ ਤਾਂ ਰੋਜ਼ ਸਫ਼ਰ ਕਰਨਾ ਹੀ ਪੈਂਦਾ। ਅਤੇ ਮੈਂ ਕਿਹਾ, ਤੁਸੀਂ ਮੇਰੇ ਮਿੱਤਰ ਹੋ, ਇਹ ਰਾਏ ਮੈਨੂੰ ਕਿਉਂ ਦੇ ਰਹੇ ਹੋ ਕਿ ਇੰਨਾ ਸਫ਼ਰ ਨਾ ਕਰਿਆ ਕਰੋ। ਉਸ ਸਾਲ ਇੰਡੀਆ ਵਿੱਚ ਕੋਈ 2-3 ਵੱਡੇ ਟ੍ਰੇਨਾਂ ਦੇ ਐਕਸੀਡੈਂਟ ਹੋ ਗਏ ਸਨ, ਬੱਸਾਂ ਬਹੁਤ ਟਕਰਾਈਆਂ ਸਨ, ਔਰ 1-2 ਹਵਾਈ ਜਹਾਜ਼ ਵੀ ਕ੍ਰੈਸ਼ ਹੋ ਗਏ ਸਨ ਇੱਕੋ ਹੀ ਸਾਲ ਵਿੱਚ, ਇਹ ਸਾਰੇ ਹਾਦਸੇ ਹੋਏ ਸਨ। ਉਹ ਮੈਨੂੰ ਕਹਿਣ ਲੱਗੇ, ਦੇਖਦੇ ਨਹੀਂ ਪਏ ਰੇਲਾਂ ਦੇ ਐਕਸੀਡੈਂਟ, ਬੱਸਾਂ ਦੇ ਟਕਰਾਓ, ਹਵਾਈ ਜਹਾਜ਼ ਤੱਕ ਕ੍ਰੈਸ਼ ਹੋ ਗਏ ਨੇ। ਤਾਂ ਮੈਂ ਹੱਥ ਜੋੜ ਕੇ ਕਹਿੰਦਾ, ਤੁਸੀਂ ਇਤਨਾ ਸਫ਼ਰ ਨਾ ਕਰਿਆ ਕਰੋ। ਮੈਂ ਕਿਹਾ, ਮਿੱਤਰਾ ਫਿਰ ਮੇਰੀ ਇੱਕ ਗੱਲ ਸੁਣ, ਮੌਤ ਸਿਰਫ ਹਵਾਈ ਜਹਾਜ਼ ਦੇ 'ਚ ਨਹੀਂ ਆਉਂਦੀ, ਰੇਲ ਦੇ 'ਚ ਨਹੀਂ, ਬੱਸ ਦੇ 'ਚ ਹੀ ਨਹੀਂ, ਕਾਰ ਦੇ 'ਚ ਹੀ ਨਹੀਂ, ਮੌਤ ਘਰ ਦੇ 'ਚ ਵੀ ਆਉਂਦੀ ਹੈ।
ਔਰ 99% ਮਨੁੱਖ ਘਰ ਦੇ 'ਚ ਮਰਦੇ ਨੇ। ਫਿਰ ਤੂੰ ਮੈਨੂੰ ਆਖੇਂਗਾ ਘਰ ਨਹੀਂ ਜਾਣਾ ਚਾਹੀਦਾ ਕਿਉਂਕਿ ਘਰ 'ਤੇ ਬੰਦੇ ਮਰ ਜਾਂਦੇ ਨੇ। ਅਤੇ ਪਤਾ ਫਿਰ ਮੈਨੂੰ ਕੀ ਆਖਣ ਲੱਗਾ, ਇਹਨਾਂ ਗੁਣੀ ਗਿਆਨੀਆਂ ਨੂੰ ਕੋਈ ਅਕਲ ਨਾ ਦੇਵੇ। ਮੈਂ ਕਿਹਾ ਇਹ ਅਕਲ ਤੂੰ ਆਪਣੇ ਕੋਲ ਹੀ ਰੱਖ। 99% ਮਨੁੱਖ ਘਰ ਦੇ 'ਚ ਮਰਦੇ ਨੇ। ਫਿਰ ਤਾਂ ਕਹਿਣਾ ਚਾਹੀਦਾ ਘਰ ਬਿਲਕੁਲ ਨਹੀਂ ਜਾਣਾ ਚਾਹੀਦਾ ਕੋਈ ਘਰ ਦੇ 'ਚ ਬੰਦਾ ਮਰ ਜਾਂਦਾ, ਘਰ ਦੇ 'ਚੋਂ ਜਨਾਜ਼ਾ ਨਿਕਲਦਾ, ਘਰ ਦੇ 'ਚੋਂ ਅਰਥੀ ਨਿਕਲਦੀ ਹੈ। ਡਰਿਆ ਹੋਇਆ ਮਨੁੱਖ ਮਰਨ ਤੋਂ ਪਹਿਲੇ ਮਰ ਚੁੱਕਿਆ ਹੁੰਦਾ, ਇਹ ਵੀ ਮੈਂ ਅਰਜ਼ ਕਰਾਂ। ਪਰ ਡਰੇ ਹੋਏ ਮਨੁੱਖ ਦਾ ਸਾਰਾ ਵਿਕਾਸ ਰੁਕ ਜਾਂਦਾ ਹੈ। ਕਹਿਤ ਕਬੀਰ ਰਾਮ ਗੁਣ ਗਾਓ, ਆਪ ਨਾ ਡਰੋ ਨਾ ਅਵਰ ਡਰਾਓ। ਕਬੀਰ ਕਹਿੰਦੇ ਨੇ ਮੈਂ ਉਸ ਅਵਸਥਾ 'ਤੇ ਪਹੁੰਚ ਗਿਆ, ਨਾ ਖੁਦ ਡਰਦਾ ਨਾ ਕਿਸੇ ਨੂੰ ਡਰਾਉਂਦਾ। ਭਗਤ ਬ੍ਰਹਮ ਗਿਆਨੀ ਦੇ ਲਕਸ਼ਣ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਇਸ ਢੰਗ ਨਾਲ ਬਿਆਨ ਕਰਦੇ ਨੇ, ਭੈ ਕਾ ਹੂੰ ਕੋ ਦੇਤ ਨੈ, ਨੈ ਭੈ ਮਾਨਤ ਆਨ, ਕਹੋ ਨਾਨਕ ਸੁਨ ਰੇ ਮਨਾ, ਗਿਆਨੀ ਤਾਹੇ ਬਖਾ। ਕਿਸ ਨੂੰ ਆਖੋਗੇ ਬ੍ਰਹਮ ਗਿਆਨੀ, ਕੌਣ ਭਗਤ ਹੈ? ਸਾਹਿਬ ਕਹਿੰਦੇ ਨੇ ਕਿਸੇ ਦਾ ਡਰ ਮੰਨਦਾ ਨਹੀਂ, ਕਿਸੇ ਨੂੰ ਡਰ ਦਿੰਦਾ ਨਹੀਂ। ਜੋ ਕਿਸੇ ਨੂੰ ਡਰਾਉਂਦਾ ਹੈ ਉਹ ਦੁਸ਼ਟ ਹੈ, ਔਰ ਕੋਈ ਕਿਸੇ ਕੋਲ ਡਰਦਾ ਹੈ ਤਾਂ ਕਾਇਰ ਹੈ। ਕਾਇਰ ਮਨੁੱਖ ਭਗਤ ਨਹੀਂ ਹੋ ਸਕਦਾ, ਔਰ ਦੁਸ਼ਟ ਬੰਦਾ ਵੀ ਧਾਰਮਿਕ ਨਹੀਂ ਹੋ ਸਕਦਾ। ਦੁਸ਼ਟ ਡਰਾਉਂਦਾ ਹੈ, ਕਾਇਰ ਡਰਦਾ ਹੈ, ਇਹ ਦੋਵੇਂ ਭਾਵੇਂ ਹੋਰ ਕੁਛ ਵੀ ਬਣ ਜਾਣ ਭਗਤ ਨਹੀਂ ਬਣ ਸਕਦੇ, ਇਹ ਧਾਰਮਿਕ ਨਹੀਂ। ਦੁਸ਼ਟ ਡਰਾਉਂਦਾ ਹੈ, ਕਾਇਰ ਡਰਦਾ ਹੈ। ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦਾ ਫਰਮਾਨ, ਭੈ ਕਾਹੂ ਕੋ ਦੇਤ ਨੈ, ਨੈ ਭੈ ਮਾਨਤ ਆਨ, ਕਹੋ ਨਾਨਕ ਸੁਣ ਰੇ ਮਨਾ, ਗਿਆਨੀ ਤਾਹੇ ਬਖਾਨ। ਜੋ ਨਾ ਡਰਦਾ ਹੈ ਨਾ ਡਰਾਉਂਦਾ ਹੈ, ਬਸ ਬ੍ਰਹਮ ਗਿਆਨੀ ਸਤਿਗੁਰੂ ਕਹਿੰਦੇ ਨੇ ਉਸਨੂੰ ਆਖੋ, ਧਾਰਮਿਕ ਮਨੁੱਖ ਉਹ ਹੈ, ਨਾ ਦੁਸ਼ਟ ਹੈ ਨਾ ਕਾਇਰ ਹੈ, ਨਾ ਡਰਾਉਂਦਾ ਹੈ ਨਾ ਡਰਦਾ ਹੈ। ਕਹਿੰਦੇ ਨੇ ਡਰ ਸਿਰਫ ਮੌਤ ਦਾ ਹੀ ਹੈ, ਹੋਰ ਕਿਸੇ ਚੀਜ਼ ਦਾ ਨਹੀਂ, ਔਰ ਲਾਲਸਾ ਸਿਰਫ ਜੀਵਨ ਦੀ ਹੈ, ਹੋਰ ਕਿਸੇ ਚੀਜ਼ ਦੀ ਨਹੀਂ। ਤੁਸੀਂ ਆਖੋਗੇ ਯਥਾਰਥ 'ਤੇ ਇਹ ਗੱਲ ਪੂਰੀ ਨਹੀਂ ਉਤਰਦੀ, ਸਿਰਫ ਡਰ ਮੌਤ ਦਾ ਹੀ ਹੈ। ਹਾਂ, ਪਰ ਆਪਦੀ ਗਿਆਤ ਲਈ ਅਰਜ਼ ਕਰਾਂ, ਵਿਦਵਾਨਾਂ ਨੇ ਧਾਰਮਿਕ ਪੁਰਸ਼ਾਂ ਨੇ ਮੌਤ ਇੱਕ ਨਹੀਂ ਮੰਨੀ, ਕਈ ਤਰ੍ਹਾਂ ਦੀ ਮੌਤ। ਜ਼ਿੰਦਗੀ ਵੀ ਇੱਕ ਤਰ੍ਹਾਂ ਦੀ ਨਹੀਂ ਮੰਨੀ, ਕਈ ਤਰ੍ਹਾਂ ਦੀ ਜ਼ਿੰਦਗੀ। ਅਤੇ ਜੇ ਜ਼ਿੰਦਗੀ ਕਈ ਤਰ੍ਹਾਂ ਦੀ ਹੈ ਤਾਂ ਫਿਰ ਮੌਤ ਵੀ ਕਈ ਤਰ੍ਹਾਂ ਦੀ ਹੈ, ਔਰ ਜੇ ਜ਼ਿੰਦਗੀ ਕਈ ਤਰ੍ਹਾਂ ਦੀ ਹੈ ਤਾਂ ਲਾਲਸਾ ਵੀ ਕਈ ਤਰ੍ਹਾਂ ਦੀ ਜ਼ਿੰਦਗੀ ਦੀ ਹੈ। ਜੇ ਮੌਤ ਕਈ ਤਰ੍ਹਾਂ ਦੀ ਹੈ ਤਾਂ ਫਿਰ ਡਰ ਵੀ ਮੌਤ ਦਾ ਬਹੁ ਪ੍ਰਕਾਰ ਹੈ। ਮੈਂ ਪ੍ਰਥਮ ਮੌਤ ਦੀ ਗੱਲ ਕਰ ਲਵਾਂ, ਜ਼ਿੰਦਗੀ ਦਾ ਪਤਾ ਚੱਲ ਜਾਏਗਾ। ਮੌਤ ਕਈ ਤਰ੍ਹਾਂ ਦੀ ਹੈ, ਸਰੀਰਕ ਮੌਤ, ਮਾਨਸਿਕ ਮੌਤ, ਆਰਥਿਕ ਮੌਤ, ਸਮਾਜਿਕ ਮੌਤ, ਰਾਜਨੈਤਿਕ ਮੌਤ, ਧਾਰਮਿਕ ਮੌਤ, ਇੱਕ ਮੌਤ ਨਹੀਂ ਹੈ। ਇਸ ਚੱਕਰ 'ਚ ਨਾ ਪੈਣਾ।
ਕਿ ਸਿਰਫ ਮਨੁੱਖ ਜ਼ਿੰਦਗੀ ਵਿੱਚ ਇੱਕ ਦਫ਼ਾ ਮਰਦਾ ਹੈ, ਕਈ ਦਫ਼ਾ ਮਰਦਾ ਹੈ, ਇਹ ਵੀ ਮੈਂ ਅਰਜ਼ ਕਰਦੇ ਹਾਂ। ਮੈਂ ਦੁਹਰਾ ਦੇਵਾਂ, ਸਰੀਰਕ ਮੌਤ, ਮਾਨਸਿਕ ਮੌਤ, ਆਰਥਿਕ ਮੌਤ, ਸਮਾਜਿਕ ਮੌਤ, ਰਾਜਨੈਤਿਕ ਮੌਤ, ਧਾਰਮਿਕ ਮੌਤ। ਪ੍ਰਥਮ ਇੰਜ ਲਈਏ, ਸਰੀਰਕ ਮੌਤ, ਜੋ ਸਵਾਸ ਆ ਰਹੇ ਨੇ ਰੁਕ ਜਾਣ, ਔਰ ਜੋ ਅੰਦਰੋਂ ਬਾਹਰ ਨਿਕਲ ਰਹੇ ਨੇ ਸਾਰੇ ਹੀ ਨਿਕਲ ਜਾਣ, ਮੌਤ, ਇਹਨੂੰ ਕਹਿੰਦੇ ਨੇ ਸਰੀਰਕ ਮੌਤ। ਆਉਂਦਾ ਹੋਇਆ ਧਨ ਰੁਕ ਜਾਏ ਤੇ ਕੋਲ ਜਿਹੜਾ ਹੈ ਸਾਰਾ ਚਲਾ ਜਾਏ, ਇਸ ਨੂੰ ਕਹਿੰਦੇ ਨੇ ਆਰਥਿਕ ਮੌਤ। ਇਹ ਤੇ ਦਿਵਾਲੀਆ ਹੋ ਗਿਆ ਤੇ ਖਤਮ, ਇਹ ਤੇ ਅਰਥ ਦੀ ਦੁਨੀਆਂ 'ਚ ਖਤਮ ਹੋ ਗਿਆ, ਮੌਤ ਹੋ ਗਈ ਇਸ ਦੀ। ਕਿੱਥੇ ਹੈ ਆਰਥਿਕ? ਅਰਥ ਵੀ ਇੱਕ ਜੀਵਨ ਹੈ, ਇਸ ਦੀ ਆਰਥਿਕ ਮੌਤ ਹੋ ਗਈ ਹੈ, ਇਹ ਦਿਵਾਲੀਆ ਹੋ ਗਿਆ, ਅਰਥ ਦੀ ਦੁਨੀਆਂ 'ਚ ਖਤਮ ਹੋ ਗਿਆ। ਜਿਵੇਂ ਮੁਰਦੇ ਨੂੰ ਘਰੋਂ ਕੱਢਣਾ ਪੈਂਦਾ ਹੈ, ਦਿਵਾਲੀਆ ਮਨੁੱਖ ਨਜ਼ਰਾਂ 'ਚ ਗਿਰ ਜਾਂਦਾ ਹੈ। ਨਿਰਧਨ ਆਦਰ ਕੋ ਨ ਦੇ, ਲੱਖ ਯਤਨ ਕਰੇ ਉਹ ਚਿਤ ਨਾ ਧਰੇ, ਭਗਤ ਕਬੀਰ। ਦਿਵਾਲੀਆ ਹੋ ਗਿਆ, ਬਾਲ ਬਾਲ ਕਰਜ਼ਾਈ ਹੋ ਗਿਆ, ਦੇਣਾ ਇਸਨੇ ਸੈਕੜਿਆਂ ਦਾ ਹੈ, ਲੈਣਾ ਕਿਸੇ ਕੋਲ ਵੀ ਨਹੀਂ, ਆਰਥਿਕ ਮੌਤ। ਸਮਾਜਿਕ ਮੌਤ, ਬਰਾਦਰੀ ਵਿੱਚ ਬਣੀ ਹੋਈ ਪ੍ਰਤਿਸ਼ਠਾ ਖਤਮ ਹੋ ਗਈ, ਕੋਈ ਕਲੰਕ ਲੱਗ ਗਿਆ, ਕੋਈ ਦਾਗ ਲੱਗ ਗਿਆ। ਜਿਵੇਂ ਮੁਰਦੇ ਦੀ ਗਰਦਨ ਉੱਚੀ ਨਹੀਂ ਆਉਂਦੀ, ਸਿਰ ਉਸਦਾ ਉੱਚਾ ਨਹੀਂ ਆਉਂਦਾ, ਤੇ ਜੇ ਹੁਣ ਅਪਜਸ ਹੋ ਗਿਆ, ਕੋਈ ਕਲੰਕ ਲੱਗ ਗਿਆ, ਤਾਂ ਕਈ ਦਫ਼ਾ ਸਿਰ ਉੱਚਾ ਕਰਨਾ ਔਖਾ ਹੋ ਜਾਂਦਾ ਹੈ। ਮੈਂ ਫਿਰ ਅਰਜ਼ ਕਰਾਂ, ਮੁਰਦੇ ਦਾ ਸਿਰ ਉੱਚਾ ਨਹੀਂ ਹੁੰਦਾ, ਗਿਰਦਾ ਹੈ, ਡਿੱਗਦਾ ਹੈ। ਆਰਥਿਕ ਮੌਤ, ਸਿਰ ਡਿੱਗੇਗਾ। ਸਮਾਜਿਕ ਮੌਤ, ਕੋਈ ਕਲੰਕ ਲੱਗ ਗਿਆ, ਦਾਗ ਲੱਗ ਗਿਆ, ਔਰ ਬਰਾਦਰੀ ਦੇ 'ਚ ਬਣੀ ਹੋਈ ਪ੍ਰਤਿਸ਼ਠਾ ਖਤਮ ਹੋ ਗਈ, ਸਿਰ ਨੀਵਾਂ ਹੋ ਗਿਆ। ਸਮਾਜਿਕ ਮੌਤ, ਅਗਾਂਹ ਚੱਲੀਏ ਰਾਜਨੈਤਿਕ ਮੌਤ। ਪਬਲਿਕ ਦਾ, ਜਨਤਾ ਦਾ ਜੋ ਸਮਰਥਨ ਮਿਲ ਰਿਹਾ ਸੀ, ਪਬਲਿਕ ਆਪਣਾ ਸਮਰਥਨ ਵਾਪਸ ਲੈ ਲਵੇ, ਨਾ ਦੇਵੇ। ਇਸ ਤਰ੍ਹਾਂ ਦੇ ਪੁਰਸ਼ ਨੂੰ ਕਹਿੰਦੇ ਨੇ ਇਸ ਬੰਦੇ ਦੀ ਰਾਜਨੈਤਿਕ ਮੌਤ ਹੋ ਗਈ। ਸਾਰੀ ਦੁਨੀਆ ਦੇ 'ਚ, ਹਰ ਮੁਲਕ ਵਿੱਚ ਇਸ ਤਰ੍ਹਾਂ ਦੇ ਤੁਹਾਨੂੰ ਰਾਜਨੈਤਿਕ ਮਿਲਣਗੇ, ਜਿਨ੍ਹਾਂ ਦੀ ਰਾਜਨੀਤੀ ਦੇ 'ਚ ਮੌਤ ਹੋ ਚੁੱਕੀ, ਖਤਮ ਹੋ ਗਏ। ਕਿਸੇ ਵਕਤ ਇਹਨਾਂ ਦਾ ਤੋਤੀ ਬੋਲਦਾ ਸੀ, ਅਖਬਾਰਾਂ 'ਤੇ ਛਾਏ ਹੋਏ ਸਨ, ਟੀਵੀ 'ਤੇ ਇਹੀ ਛਾਏ ਹੋਏ ਸਨ, ਰੇਡੀਓ ਵਿੱਚ ਇਹਨਾਂ ਦੀ ਖਬਰਾਂ ਸਨ, ਲੋਕਾਂ ਦੀ ਜ਼ਬਾਨ 'ਤੇ ਇਹਨਾਂ ਦੀ ਚਰਚਾ ਸੀ। ਅੱਜ ਨਹੀਂ, ਅੱਜ ਕੁਛ ਵੀ ਨਹੀਂ। ਇੰਡੀਆ ਵਿੱਚ, ਭਾਰਤ ਵਿੱਚ ਵੀ ਇਸ ਤਰ੍ਹਾਂ ਦੇ ਹਜ਼ਾਰਾਂ ਮਨੁੱਖ ਨੇ ਜੋ ਕਿਸੇ ਵਕਤ ਅਖਬਾਰਾਂ 'ਤੇ ਛਾਏ ਹੋਏ ਸਨ, ਉਹਨਾਂ ਦੀਆਂ ਹੀ ਫੋਟੋਆਂ ਛਪਦੀਆਂ ਸਨ ਟੀਵੀ 'ਤੇ, ਰੇਡੀਓ 'ਤੇ, ਮਨੁੱਖ ਦੀ ਜ਼ਬਾਨ 'ਤੇ ਚਰਚਾ ਦਾ ਵਿਸ਼ੇ ਉਹੀ ਆਉਂਦੇ ਸਨ, ਉਹਨਾਂ ਦੀਆਂ ਹੀ ਗੱਲਾਂ ਆਉਂਦੀਆਂ ਸਨ। ਅੱਜ ਨਹੀਂ, ਖਤਮ। ਇਸ ਤਰ੍ਹਾਂ ਦੇ ਪੁਰਸ਼ ਨੂੰ ਕਹਿੰਦੇ ਨੇ ਇਸ ਦੀ ਰਾਜਨੈਤਿਕ ਮੌਤ ਹੋ ਚੁੱਕੀ।
ਬੜੇ ਬੜੇ ਉੱਚੇ ਅਹੁਦਿਆਂ ਤੇ ਰਹਿਣ ਵਾਲੇ ਬੜੇ ਪ੍ਰਤਿਸ਼ਠਿਤ ਬੰਦੇ ਜਿਨ੍ਹਾਂ ਦਾ ਤੋਤੀ ਬੋਲਦਾ ਸੀ ਅੱਜ ਕੁਛ ਵੀ ਨਹੀਂ। ਅੱਜ ਕਿਸੇ ਗਲੀ ਚੋਂ ਲੰਘ ਜਾਣ ਤੇ ਸ਼ਾਇਦ ਕਿਸੇ ਨੂੰ ਪਤਾ ਵੀ ਨਾ ਚੱਲੇ ਕੌਣ ਹੈ, ਲੇਕਿਨ ਕਿਸੇ ਵਕਤ ਐਸਾ ਹੁੰਦਾ ਸੀ ਕਿ ਕਿਸੇ ਸ਼ਹਿਰ ਵਿੱਚ ਪਹੁੰਚਣਾ ਹੈ ਤਾਂ ਇੱਕ ਮਹੀਨੇ ਪਹਿਲੇ ਲੋਕਾਂ ਨੂੰ ਪਤਾ ਹੁੰਦਾ ਸੀ। ਉਹਦਾ ਇੱਕ ਬੋਲ ਸੁਣਨ ਲਈ ਲੱਖਾਂ ਮਨੁੱਖ ਪਹੁੰਚਦੇ ਸਨ। ਅੱਜ ਨੇ ਰਾਜਨੈਤਿਕ ਮੌਤ, ਸਰੀਰਕ ਮੌਤ, ਆਰਥਿਕ ਮੌਤ, ਰਾਜਨੈਤਿਕ ਮੌਤ ਤੋਂ ਬਾਅਦ ਇੱਕ ਹੋਰ ਮੌਤ ਮੰਨੀ ਹੈ ਮਾਨਸਿਕ। ਚੱਲਦੇ ਹੋਏ ਵਿਚਾਰ ਬਿਲਕੁਲ ਰੁਕ ਜਾਣ ਔਰ ਇੱਕੋ ਹੀ ਵਿਚਾਰ ਦੇ ਉੱਤੇ ਜ਼ਿੰਦਗੀ ਕੇਂਦਰਿਤ ਹੋ ਜਾਏ ਉਹਨੂੰ ਕਹਿੰਦੇ ਨੇ ਪਾਗਲ। ਪਾਗਲ ਦੀ ਮਾਨਸਿਕ ਮੌਤ ਹੋ ਜਾਂਦੀ ਹੈ, ਕੁਛ ਜੀਵਨ ਉਸਦਾ ਖਤਮ ਹੋ ਗਿਆ, ਉਹ ਹੁਣ ਸੰਸਾਰ ਦੇ ਸਮਾਜ ਦੇ ਪਰਿਵਾਰ ਵਿੱਚ ਨਹੀਂ ਬੈਠ ਸਕਦਾ, ਖਤਮ ਹੋ ਗਿਆ, ਮਾਨਸਿਕ ਮੌਤ ਹੋ ਗਈ ਉਸਦੀ। ਪਾਗਲ ਦੇ ਵਿਚਾਰ ਇੱਕੋ ਹੀ ਥਾਂ 'ਤੇ ਰੁਕ ਜਾਂਦੇ ਨੇ, ਨਹੀਂ ਚੱਲਦੇ। ਸਵਾਸ ਨਾ ਚੱਲਣ ਸਰੀਰਕ ਮੌਤ, ਪਰ ਵਿਚਾਰ ਨਾ ਚੱਲਣ ਤੋਂ ਦਿਮਾਗੀ ਮੌਤ। ਪਾਗਲ ਇੱਕੋ ਹੀ ਸੋਚ 'ਤੇ ਰੁਕ ਜਾਂਦਾ ਹੈ, ਹੋਰ ਆਲੇ ਦੁਆਲੇ ਦੀ ਨਹੀਂ ਸੋਚਦਾ। ਇੱਕ ਹੋਰ ਮੌਤ ਹੈ ਬੜੀ ਪ੍ਰਬਲ, ਉਹਨੂੰ ਕਹਿੰਦੇ ਨੇ ਰੂਹਾਨੀ ਮੌਤ, ਧਾਰਮਿਕ ਮੌਤ, ਅਧਿਆਤਮਕ ਮੌਤ। ਹਿਰਦਾ ਯਾਦ ਕਰੇ, ਜ਼ਬਾਨ ਜਪਦੀ ਰਹੇ ਤੋ ਜ਼ਿੰਦਗੀ, ਨਾ ਜਪੇ ਤੋ ਮੌਤ। ਆਖਾਂ ਜੀਵਾਂ ਬਿਸਰੇ ਮਰ ਜਾਉ, ਮਰਣੰਗ ਬਿਸਰੰਗ ਗੋਬਿੰਦੇ ਜੀਵਣੰਗ ਹਰ ਨਾਮ ਧਿਆਵਣੇ। ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ ਮਰਣੰਗ ਬਿਸਰੰਗ ਗੋਬਿੰਦੇ, ਇਸ ਨੂੰ ਰੂਹਾਨੀ ਮੌਤ ਸਮਝ ਲਓ, ਅਧਿਆਤਮਕ ਮੌਤ ਸਮਝ ਲਓ। ਅਗਰ ਗੋਬਿੰਦ ਭੁੱਲ ਗਏ, ਪ੍ਰਭੂ ਭੁੱਲ ਗਏ ਤੇ ਮਰ ਚੁੱਕੇ, ਇਹ ਤੇ ਆਤਮਾ ਦੇ ਤਲ ਤੇ ਮਰ ਚੁੱਕੇ, ਅਧਿਆਤਮਕ ਤੌਰ ਤੇ ਤੇ ਮੁਰਦਾ। ਆਖਾਂ ਜੀਵਾ ਬਿਸਰੇ ਮਰ ਜਾਉ, ਮਰਣੰਗ ਬਿਸਰੰਗ ਗੋਬਿੰਦੇ ਜੀਵਣੰਗ ਹਰ ਨਾਮ ਦੇ ਆਵਣੇ। ਸਾਹਿਬ ਕਹਿੰਦੇ ਨੇ ਸੋ ਜੀਵਿਆ ਉਸਨੂੰ ਹੀ ਜ਼ਿੰਦਾ ਸਮਝੋ, ਸੋ ਜੀਵਿਆ ਜਿਸ ਮਨ ਵਸਿਆ ਸੋਏ, ਨਾਨਕ ਅਵਰ ਨਾ ਜੀਵੇ ਕੋਏ। ਅਸੀਂ ਦੂਸਰੇ ਨੂੰ ਜੀਵਦਾ ਹੋਏ ਮੰਨਦੇ ਹੀ ਨਹੀਂ। ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਬਾਅਦ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਬੋਲ, ਦੂਸਰਾ ਤਾਂ ਜ਼ਿੰਦਾ ਹੈ ਹੀ ਨਹੀਂ, ਉਹਨੂੰ ਜ਼ਿੰਦਾ ਆਖਣ ਦੀ ਲੋੜ ਵੀ ਨਹੀਂ। ਸੋ ਜੀਵਿਆ ਜਿਸ ਮਨ ਵਸਿਆ ਸੋਏ, ਨਾਮਿਕ ਅਵਰ ਨ ਜੀਵੇ ਕੋਏ, ਜੇ ਜੀਵੇ ਪਤਲੱਥੀ ਜਾਏ, ਸਭ ਹਰਾਮ ਜੇ ਤਾਂ ਕਿਛ ਖਾਏ। ਤੋ ਖੈਰ ਮੈਂ ਅਰਜ਼ ਕਰਾਂ, ਮੌਤ ਕਈ ਤਰ੍ਹਾਂ ਦੀ ਆਉਂਦੀ ਹੈ। ਇੱਕ ਤੇ ਉਹ ਨੇ ਕਿ ਮੌਤ ਨਾਲ ਵੀ ਬਗਲ ਗੀਰ ਆਉਂਦੇ ਨੇ ਖੁਸ਼ੀ ਨਾਲ, ਇੱਕ ਉਹ ਨੇ ਮੌਤ ਆਈ ਵੀ ਨਹੀਂ ਤੇ ਡਰ ਪਹਿਲੇ ਕੰਬਣੀ ਪਹਿਲੇ। ਇਹਨੂੰ ਕਹਿੰਦੇ ਨੇ ਇਸ ਮਨੁੱਖ ਦਾ ਗਿੱਦੜ ਨਾਲ ਸੰਬੰਧ ਹੈ, ਸਰੂਪ ਤੇ ਗਿੱਦੜ ਦਾ ਨਹੀਂ ਹੈ ਪਰ ਗਿੱਦੜ ਦਾ ਸੁਭਾਅ ਇਸ ਦੇ ਅੰਦਰ ਹੈ। ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਬੋਲ ਮੈਂ ਫਿਰ ਤੁਹਾਡੇ ਸਾਹਮਣੇ ਰੱਖਾਂ। ਉਦਿਆਨ ਬਸਨੰਗ ਸੰਸਾਰੰ ਸੰਬੰਧੀ ਸਵਾਨ ਸਿਆਲ ਖਰੇ। ਐ ਬੰਦੇ ਕਦੀ ਤੂੰ ਸੋਚਿਆ ਸੰਬੰਧੀ ਕੌਣ ਨੇ ਤੇਰੇ? ਸਿਆਲ ਖਰੇ, ਸਵਾਨ ਸਿਆਲ ਖਰੇ। ਸਵਾਨ ਕਹਿੰਦੇ ਨੇ ਕੁੱਤੇ ਨੂੰ,
ਸਿਆਲ ਕਹਿੰਦੇ ਨੇ ਗਿੱਦੜ ਨੂੰ, ਖਰੇ ਕਹਿੰਦੇ ਨੇ ਖੋਤੇ ਨੂੰ। ਇਹ ਮਨੁੱਖ ਤੇਰੇ ਸੰਬੰਧੀ ਨੇ ਕੁੱਤੇ, ਗਿੱਦੜ, ਖੋਤੇ। ਇੱਕ ਦਫਾ ਮੈਂ ਫਿਰ ਆਖਾਂ, ਇਹ ਤੇ ਇੰਜ ਜਾਪੇਗਾ ਜਿਵੇਂ ਗੁਰੂ ਅਰਜਨ ਦੇਵ ਜੀ ਮਹਾਰਾਜ ਅਸ਼ਰਫੁਲ ਮਖਲੂਕਾਤ ਮਨੁੱਖ ਦੀ ਤੋਹੀਨ ਪਏ ਕਰਦੇ ਨੇ, ਕਿਉਂਕਿ ਵਾਕ ਗੁਰੂ ਅਰਜਨ ਦੇਵ ਜੀ ਦਾ ਹੈ। ਸਲੋਕ ਸੰਸਕ੍ਰਿਤੀ ਮਹੱਲਾ ਪੰਜਵਾਂ। ਉਦਿਆਨ ਬਸਨੰਗ ਸੰਸਾਰੰ ਸੰਬੰਧੀ ਸਵਾਨ ਸਿਆਲ ਖਰੇ। ਇਹ ਬੰਦੇ ਇਹ ਤੇਰੇ ਸੰਬੰਧੀ ਨੇ ਕੁੱਤੇ, ਗਿੱਦੜ, ਖੋਤੇ। ਸਰੂਪ ਕਰਕੇ ਮਨੁੱਖ ਦੇ ਅੰਦਰ ਨਹੀਂ ਨੇ, ਸੁਭਾਅ ਕਰਕੇ ਮਨੁੱਖ ਦੇ ਅੰਦਰ ਨੇ। ਕੂਕਰ ਸੁਭਾਅ ਮਨੁੱਖ ਦੇ ਅੰਦਰ ਹੈ, ਗਿੱਦੜ ਵਾਲਾ ਸੁਭਾਅ ਮਨੁੱਖ ਦੇ ਅੰਦਰ ਹੈ, ਖੋਤੇ ਵਾਲਾ ਸੁਭਾਅ ਮਨੁੱਖ ਦੇ ਅੰਦਰ ਹੈ। ਖੋਤੇ ਦਾ ਸੁਭਾਅ ਹੈ ਉਹ ਹਰ ਵਕਤ ਕਾਮ ਦਾ ਚਿੰਤਨ ਕਰਦਾ, ਅਤਿਅੰਤ ਵਾਸ਼ਨਾ ਦੇ ਚਾਹੁੰਦਾ ਹੈ, ਔਰ ਬੜਾ ਮੂੜ ਆਉਂਦਾ ਹੈ ਉਹਦੇ ਦਿਮਾਗ ਦੇ ਉੱਤੇ, ਹਰ ਵਕਤ ਇਹੀ ਅਸਵਾਰ ਰਹਿੰਦਾ ਹੈ। ਇਸ ਨੂੰ ਕਬੀਰ ਨੇ ਇੰਜ ਵੀ ਕਿਹਾ, ਪੈਰ ਚੋਲ ਨਾ ਗਧਾ ਨਾਚੇ ਪੈਸਾ ਭਗਤ ਰਖਾ ਕਰਾਵੇ। ਮੁਕਤਸਰ ਮੈਂ ਅਰਜ਼ ਕਰਾਂ, ਇਹ ਮਹਾਰਾਜ ਕਹਿੰਦੇ ਨੇ ਸੰਬੰਧੀ ਨੇ ਤੇਰੇ। ਇਹ ਜੋ ਹਰੀ ਨਾਮ ਦਾ ਜਪ ਹੈ, ਇਹ ਜੋ ਪਰਮਾਤਮਾ ਦੀ ਬੰਦਗੀ ਹੈ, ਇਹ ਜੋ ਕਥਾ ਕੀਰਤਨ ਦਾ ਸੁਣਨਾ ਹੈ, ਇਹ ਆਪਣੇ ਅੰਦਰੋਂ ਪਸ਼ੂਆਂ ਨੂੰ ਕੱਢਣਾ ਹੈ। ਹੁਣ ਮੈਂ ਅਰਜ਼ ਕਰਦੇ ਹਾਂ, ਪੁਰਾਣੇ ਜ਼ਮਾਨੇ 'ਚ ਮਨੁੱਖ ਪਸ਼ੂਆਂ ਤੋਂ ਹੀ ਡਰਦਾ ਸੀ, ਮਨੁੱਖ ਦਾ ਮਨੁੱਖਾਂ ਨਾਲੋਂ ਡਰ ਨਹੀਂ ਸੀ, ਮਨੁੱਖ ਮਨੁੱਖ ਤੋਂ ਨਹੀਂ ਡਰਦਾ ਸੀ। ਮਨੁੱਖ ਡਰਦਾ ਸੀ ਪਸ਼ੂਆਂ ਤੋਂ, ਇੰਜ ਕਹਿ ਲਓ ਜੰਗਲ ਦੇ ਚੋਂ ਲੰਘਦਿਆਂ ਡਰਦਾ ਸੀ, ਪਸ਼ੂਆਂ ਦਾ ਡਰ ਸੀ। ਸਹਿਜੇ ਸਹਿਜੇ ਸਿਲਸਿਲਾ ਬਦਲ ਗਿਆ, ਪਸ਼ੂਆਂ ਦਾ ਡਰ ਖਤਮ ਹੋ ਗਿਆ, ਮਨੁੱਖਾਂ ਦਾ ਡਰ ਵੱਧ ਗਿਆ, ਮਨੁੱਖ ਮਨੁੱਖ ਤੋਂ ਡਰਿਆ ਹੈ, ਮਨੁੱਖ ਮਨੁੱਖ ਤੋਂ ਭੈਭੀਤ ਹੈ, ਮਨੁੱਖ ਮਨੁੱਖ ਤੋਂ ਡਰਿਆ ਹੈ। ਤਾਂ ਇਸ ਤੋਂ ਇੱਕ ਗੱਲ ਸਪਸ਼ਟ ਹੋ ਗਈ, ਸ਼ਾਇਦ ਇਹ ਮਨੁੱਖ ਮਨੁੱਖ ਨਹੀਂ ਹੈ, ਸ਼ਾਇਦ ਇਸ ਮਨੁੱਖ ਦੇ ਅੰਦਰ ਸੱਪ ਹੈ, ਕੂਕਰ ਹੈ, ਕੋਈ ਖੋਤਾ ਹੈ, ਕੋਈ ਗਿੱਦੜ ਹੈ, ਕੋਈ ਬਗਿਆੜ ਹੈ। ਔਰ ਇਹਨਾਂ ਸਾਰੇ ਪਸ਼ੂਆਂ ਦਾ ਗੁਰਬਾਣੀ ਨੇ ਜ਼ਿਕਰ ਕੀਤਾ ਹੈ। ਅਤੇ ਗੁਰੂ ਕੇ ਕੀਰਤਨੀਆਂ ਹੁਣੇ ਤੁਹਾਨੂੰ ਮਧੁਰ ਕੀਰਤਨ ਦੇ ਰਾਹੀਂ ਇਹ ਵਾਕ ਸਰਵਨ ਵੀ ਕਰਾ ਰਹੇ ਸਨ। ਕਈ ਜਨਮ ਬੈ ਕੀਟ ਪਤੰਗਾ, ਕਈ ਜਨਮ ਗਜਮੀਨ ਕੁਰੰਗਾ, ਕਈ ਜਨਮ ਪੰਖੀ ਸਰਪ ਹੋਇਓ ਸਰਪ ਸੱਪ। ਤੋ ਸੱਪ ਦਾ ਸੁਭਾਅ ਵੀ ਮਨੁੱਖ ਦੇ ਅੰਦਰ ਹੈ, ਕੂਕਰ ਸੁਭਾਅ ਵੀ ਮਨੁੱਖ ਦੇ ਅੰਦਰ ਹੈ, ਗਿੱਦੜ ਦਾ ਸੁਭਾਅ ਵੀ ਮਨੁੱਖ ਦੇ ਅੰਦਰ ਹੈ, ਬਗਿਆੜ ਦਾ ਸੁਭਾਅ ਵੀ ਮਨੁੱਖ ਦੇ ਅੰਦਰ ਹੈ, ਔਰ ਖੋਤੇ ਦਾ ਸੁਭਾਅ ਵੀ ਮਨੁੱਖ ਦੇ ਅੰਦਰ ਹੈ, ਹਾਥੀ ਦਾ ਸੁਭਾਅ ਵੀ ਮਨੁੱਖ ਦੇ ਅੰਦਰ ਹੈ। ਇਹ ਲੰਬੀ ਚੌੜੀ ਇੱਕ ਤਰੀਕੇ ਦੇ ਨਾਲ ਮਾਨਸਿਕ ਸਾਇੰਸ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਨੇ ਮਨੁੱਖਾਂ ਦੇ ਸਾਹਮਣੇ ਰੱਖੀ ਹੈ। ਔਰ ਬੰਦਗੀ ਨਾ ਕੀਤੀ ਤਾਂ ਇਹਨਾਂ ਪਸ਼ੂਆਂ ਦੀ ਤਾਦਾਦ ਅੰਦਰ ਵੱਧਦੀ ਜਾਏਗੀ, ਮਨੁੱਖ ਚੱਲਦਾ ਫਿਰਦਾ ਇੱਕ ਜ਼ੂ ਹੋਵੇਗਾ ਔਰ ਕੁਛ ਨਹੀਂ, ਅੰਦਰ ਜਾਨਵਰ ਹੀ ਜਾਨਵਰ, ਪਸ਼ੂ ਹੀ ਪਸ਼ੂ, ਮਨੁੱਖ ਮਨੁੱਖ ਤੋਂ ਡਰੇਗਾ। ਮਨੁੱਖ ਦਾ ਮਨੁੱਖ ਨਾਲ ਜੋ ਹੈ ਪੈ, ਕਹਿੰਦੇ ਨੇ ਇੱਕ ਦਫਾ ਅਕਬਰ ਨੇ ਪ੍ਰਸ਼ਨ ਕੀਤਾ ਸੀ ਕਵੀ ਰਹੀਮ ਤੇ, ਵੀ ਤੁਸੀਂ ਬਜ਼ੁਰਗ ਹੋ, ਸਿਆਣੇ ਹੋ, ਅਨੁਭਵੀ ਹੋ, ਮਨੁੱਖ ਨੂੰ
ਕਦੋਂ ਸੌਣਾ ਚਾਹੀਦਾ ਹੈ, ਕਦੋਂ ਜਾਗਣਾ ਚਾਹੀਦਾ ਹੈ। ਸੁਤੇ ਸਿੱਧ ਪੁੱਛ ਲਿਆ, ਬੰਦਗੀ ਗੁਜ਼ਾਰ ਬੰਦਾ ਸੀ, ਫਕੀਰ ਤਬੀਅਤ ਬੰਦਾ ਸੀ, ਰਹੀਮ ਪੁੱਛਿਆ ਕਦੋਂ ਸੌਣਾ ਚਾਹੀਦਾ ਹੈ। ਪਰ ਮੈਂ ਹੈਰਾਨ ਹਾਂ ਇਸ ਦੇ ਜਵਾਬ ਨੂੰ ਪੜ੍ਹ ਕੇ ਰਹੀਮ ਦੇ। ਰਹੀਮ ਕਹਿੰਦਾ, ਬਾਦਸ਼ਾਹ ਸਲਾਮਤ, ਗੱਲ ਇੰਨੀ ਹੈ ਕਿ ਬੁਰਾ ਮਨੁੱਖ ਜਿਤਨਾ ਜ਼ਿਆਦਾ ਸੋਵੇ ਉਨਾ ਹੀ ਚੰਗਾ ਹੈ, ਔਰ ਨੇਕ ਮਨੁੱਖ ਜਿਤਨਾ ਜ਼ਿਆਦਾ ਜਾਗੇ ਉਤਨਾ ਹੀ ਚੰਗਾ ਹੈ। ਇਸ ਨੂੰ ਈਰਾਨ ਦੇ ਪ੍ਰਸਿੱਧ ਸੂਫੀ ਸੰਤ ਸ਼ੇਖ ਸਾਦੀ ਸਾਹਿਬ ਨੇ ਵੀ ਆਪਣੇ ਆਲਮਾਨਾ ਅੰਦਾਜ਼ ਵਿੱਚ ਲਿਖਿਆ ਹੈ। ਉਹ ਕਹਿੰਦੇ ਨੇ, ਜ਼ਾਲਮੇਰਾ ਖੁਫਤਾ ਦੀ ਦਮ ਨੀਮ ਰੋਜ਼। ਨੀਮ ਰੋਜ਼ ਕਹਿੰਦੇ ਨੇ ਦੁਪਹਿਰ ਦਾ ਵਕਤ, ਅੱਧਾ ਦਿਨ ਸੀ। ਨੀਮ ਅੰਧੇ ਨੂੰ ਕਹਿੰਦੇ ਨੇ, ਅੱਧੇ ਨੂੰ ਕਹਿੰਦੇ ਨੇ, ਅੱਧਾ ਦਿਨ ਬਤੀਤ ਹੋਇਆ ਸੀ, ਦੁਪਹਿਰ ਸੀ। ਜ਼ਾਲਮੇਰਾ ਖੁਫਤਾ ਦੀ ਦਮ ਨੀਮ ਰੋਜ਼, ਇਹ ਫਕੀਰ ਆਪਣੀ ਤਰਫੋਂ ਕਹਿੰਦਾ ਬਈ ਇੱਕ ਦਿਨ ਦੁਪਹਿਰ ਦੇ ਵਕਤ ਜਦ ਦਿਨ ਅੱਧਾ ਲੰਘ ਚੁੱਕਿਆ ਸੀ, ਇੱਕ ਦੁਸ਼ਟ ਬੰਦੇ ਨੂੰ, ਇੱਕ ਜ਼ਾਲਮ ਬੰਦੇ ਨੂੰ, ਇੱਕ ਜਾਬਰ ਬੰਦੇ ਨੂੰ ਮੈਂ ਸੁੱਤਿਆ ਹੋਇਆ ਵੇਖਿਆ, ਸੌਂ ਰਿਹਾ ਸੀ, ਬੜੀ ਗੂੜੀ ਨੀਂਦ। ਜ਼ਾਲਮੇਰਾ ਖੁਫਤਾ ਦੀ ਦਮ ਨੀਮ ਰੋਜ਼, ਇਹ ਫਕੀਰ ਕਹਿੰਦਾ ਮੇਰੇ ਹੱਥ ਜੁੜ ਗਏ ਔਰ ਮੈਂ ਖੁਦਾ ਦੇ ਅੱਗੋਂ ਦੁਆ ਕੀਤੀ, ਗੁਫਤਮ ਈ ਫਿਤਨਾ ਅਸਤ ਖਵਾਬਿਸ਼ ਬੁਰਦਾ ਵਾ, ਐ ਮੇਰੇ ਖੁਦਾ, ਇਹ ਜੋ ਮਨੁੱਖ ਸੁੱਤਾ ਪਿਆ, ਇਹ ਫਿਤਨਾ ਸੁੱਤਾ ਪਿਆ, ਇਹ ਜ਼ੁਲਮ ਸੁੱਤਾ ਪਿਆ, ਇਹ ਦੁਰਾਚਾਰ ਸੁੱਤਾ ਪਿਆ, ਇਹ ਝੂਠ ਤੇ ਫਰੇਬ ਸੁੱਤਾ ਪਿਆ, ਇਹਦਾ ਸੁੱਤਾ ਹੀ ਰਹਿਣਾ ਚੰਗਾ ਹੈ। ਅਗਰ ਇਹ ਜਾਗੇਗਾ ਜ਼ੁਲਮ ਜਾਗ ਪਏਗਾ, ਅਗਰ ਇਹ ਜਾਗਿਆ ਤਾਂ ਝੂਠ ਜਾਗ ਪਏਗਾ, ਅਗਰ ਇਹ ਜਾਗਿਆ ਤਾਂ ਅਨਰਥ ਜਾਗ ਪਏਗਾ, ਅਗਰ ਇਹ ਜਾਗਿਆ ਤਾਂ ਵਧੀਕੀਆਂ ਜਾਗ ਪੈਣਗੀਆਂ, ਬੁਰਾਈਆਂ ਜਾਗ ਪੈਣਗੀਆਂ, ਇਹਦਾ ਸੁੱਤਾ ਰਹਿਣਾ ਚੰਗਾ। ਐ ਮੇਰੇ ਖੁਦਾ, ਇਹ ਮੇਰੀ ਦੁਆ, ਜ਼ਾਲਮੇਰਾ ਖੁਫਤਾ ਦੀ ਦਮ ਨੀਮ ਰੋਜ਼, ਗੁਫਤਮ ਈ ਫਿਤਨਾ ਅਸਤ ਖਵਾਬਿਸ਼ ਬੁਰਦਾ ਵਾ, ਐ ਮੇਰੇ ਖੁਦਾ, ਇਹ ਤੇ ਇੱਕ ਫਿਤਨਾ ਹੈ, ਇਹਦਾ ਸੁੱਤਾ ਹੀ ਰਹਿਣਾ ਚੰਗਾ। ਸ਼ੇਖ ਸਾਦੀ ਸਾਹਿਬ ਕਹਿੰਦੇ, ਜਦ ਮੈਂ ਚੱਲ ਪਿਆ ਉਹਨੂੰ ਵੇਖ ਕੇ, ਉਸ ਜ਼ਾਲਮ ਸੁੱਤੇ ਨੂੰ, ਤੇ ਦੁਆ ਕੀਤੀ ਖੁਦਾ ਦੇ ਅੱਗੋਂ, ਫਿਰ ਮੈਨੂੰ ਖਿਆਲ ਆਇਆ ਮੈਂ ਦੁਆ ਅਧੂਰੀ ਕੀਤੀ। ਤੇ ਫਕੀਰ ਕਹਿੰਦਾ, ਖੁਦਾ, ਇਹ ਤੇ ਦੁਆ ਮੈਂ ਅਧੂਰੀ ਕੀਤੀ, ਪੂਰੀ ਸੁਣ ਲੈ, ਮੇਰੀ ਦੁਆ ਪੂਰੀ ਸੁਣ ਲੈ। ਵਾ ਆ ਕੇ ਖਵਾਬਿਸ਼ ਬਿਹਤਰ ਅਜ਼ ਬੇਦਾਰੀ ਅਸਤ, ਆਚੋ ਨਾ ਬਾ ਜ਼ਿੰਦਗਾਨੀ ਮੁਰਦਾ ਵਾ। ਐ ਮੇਰੇ ਖੁਦਾ, ਜਿਸ ਬੰਦੇ ਦਾ ਸੋਣਾ ਜਾਗਣੇ ਨਾਲੋਂ ਚੰਗਾ ਹੈ, ਉਸ ਬੰਦੇ ਦਾ ਮਰ ਜਾਣਾ ਸੋਣੇ ਨਾਲੋਂ ਕਿੰਨਾ ਚੰਗਾ ਹੋਵੇਗਾ। ਫਕੀਰ ਸ਼ੇਖ ਸਾਦੀ, ਇਹਨੂੰ ਐਸੀ ਨੀਂਦ ਸੁਲਾਹ ਮੁੜ ਕੇ ਉੱਠੇ ਹੀ ਨਾ। ਫਕੀਰ ਸ਼ੇਖ ਸਾਦੀ, ਈਰਾਨ ਦਾ ਚੋਟੀ ਦਾ ਫਕੀਰ, ਕਹਿੰਦਾ ਹੈ ਖੁਦਾ, ਇਹ ਤੇ ਉੱਠੇਗਾ ਜ਼ੁਲਮ ਉੱਠਣ, ਇਹ ਤੇ ਉੱਠੇਗਾ ਚਿਨਗਾਰੀਆਂ ਉੱਠ ਪੈਣਗੀਆਂ, ਇਹ ਉੱਠੇਗਾ ਫਿਤਨੇ ਉੱਠ ਪੈਣਗੇ, ਇਹ ਉੱਠੇਗਾ ਫਸਾਦ ਉੱਠ ਪੈਣਗੇ, ਝੂਠ ਉੱਠ ਪਏਗਾ, ਫਰੇਬ ਉੱਠ ਪਏਗਾ, ਇਸਦਾ ਸੁੱਤਾ ਹੀ ਰਹਿਣਾ ਚੰਗਾ। ਜਿੰਨੀ ਚਿਰ ਤੱਕ ਸੁੱਤਾ ਰਹੇਗਾ ਜ਼ੁਲਮ ਸੁੱਤਾ ਰਹੇਗਾ, ਫਰੇਬ ਮਕਾਰੀ ਧੋਖੇਬਾਜ਼ੀ ਸੁੱਤੀ ਰਹੇਗੀ, ਇਹ ਤੇ ਜ਼ਾਲਮ ਹੈ। ਜ਼ਾਲਮੇਰਾ ਖੁਫਤਾ ਦੀ ਦਮ ਨੀਮ ਰੋਜ਼, ਗੁਫਤਮ ਈ ਫਿਤਨਾ ਅਸਤ ਖਵਾਬਿਸ਼ ਬੁਰਦਾ ਵਾ, ਵਾ ਆ ਕੇ ਖਵਾਬਿਸ਼ ਬਿਹਤਰ ਅਜ਼ ਬੇਦਾਰੀ ਅਸਤ,
ਆਂਚੂ ਨਾਮ ਬਾ ਜ਼ਿੰਦਗਾਨੀ ਮੁਰਦਾ ਬਾ, ਇਸ ਮਨੁੱਖ ਨੂੰ ਅਬਦੀ ਨੀਂਦ ਸੁਲਾ ਦੇ। ਤੋ ਮੈਂ ਅਰਜ਼ ਕਰਾਂ, ਕੁਛ ਮਨੁੱਖ ਮਨੁੱਖ ਨਹੀਂ ਨੇ, ਇਸ ਤਰ੍ਹਾਂ ਦੇ ਫਕੀਰ ਜੋ ਈਰਾਨ ਸਾਰਾ ਜਿਸ ਨੂੰ ਪੂਜਦਾ ਹੋਵੇ ਤੇ ਉਹ ਵੀ ਡਰ ਜਾਏ, ਉਹ ਵੀ ਆਖੇ ਇੱਕ ਫਿਤਨਾ ਹੈ, ਇਹ ਤੇ ਇੱਕ ਜ਼ੁਲਮ ਹੈ, ਇਹ ਤੇ ਇੱਕ ਫਸਾਦ ਹੈ, ਇਹ ਤੇ ਸੁੱਤਾ ਹੀ ਰਹੇ, ਇਹ ਉੱਠੇਗਾ ਪਤਾ ਨਹੀਂ ਕੀ ਕਰ ਦੇਵੇਗਾ। ਪੁਰਾਣੇ ਜ਼ਮਾਨੇ ਵਿੱਚ, ਬਹੁਤ ਪੁਰਾਣੇ ਵਕਤ, ਮਨੁੱਖ ਪਸ਼ੂਆਂ ਤੋਂ ਡਰਦਾ ਸੀ। ਅਜੋਕੇ ਸਮੇਂ 'ਚ ਮਨੁੱਖ ਮਨੁੱਖ ਤੋਂ ਡਰਦਾ ਹੈ। ਕਾਰਨ, ਪਸ਼ੂ ਆਪਣੇ ਅੰਦਰ ਸੋਚ ਸ਼ਕਤੀ ਨਹੀਂ ਰੱਖਦਾ ਪੂਰੀ, ਔਰ ਇੱਕ ਪਸ਼ੂ ਦੇ ਅੰਦਰ ਇੱਕੋ ਪਸ਼ੂ ਦੀ ਬਿਰਤੀ। ਮਨੁੱਖ ਦਾ ਡਰ ਬਹੁਤ ਜ਼ਿਆਦਾ ਹੈ ਕਿਉਂਕਿ ਇੱਕ ਇੱਕ ਮਨੁੱਖ ਦੇ ਅੰਦਰ ਕਈ ਪਸ਼ੂ, ਕੋਈ ਇੱਕ ਪਸ਼ੂ ਹੈ, ਬਹੁਤ ਸਾਰੇ ਪਸ਼ੂ। ਜੈਸੇ ਕਿ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਬਾਣੀ ਮੈਂ ਆਪ ਜੀ ਦੇ ਸਾਹਮਣੇ ਰੱਖੀ, ਉਦਿਆਨ ਬਸਨੰਗ ਸੰਸਾਰੰ ਸੰਬੰਧੀ ਸਵਾਨ ਸਿਆਲ ਖਰੇ। ਐ ਮਨੁੱਖ, ਤੈਨੂੰ ਪਤਾ ਹੈ ਉਜਾੜ 'ਚ ਰਹਿ ਰਿਹਾ ਤੂੰ, ਜਿਵੇਂ ਇਹ ਗਿੱਦੜ, ਇਹ ਕੂਕਰ, ਔਰ ਅਕਸਰ ਖੋਤੇ ਜੰਗਲਾਂ 'ਚ ਰਹਿੰਦੇ ਨੇ। ਬਿਲਕੁਲ ਤੇਰਾ ਹਿਰਦਾ ਜੰਗਲ ਹੈ, ਉਜਾੜ ਹੈ, ਇਸ ਵਿੱਚ ਕੁੱਤੇ ਨੇ, ਇਸ ਵਿੱਚ ਗਿੱਦੜ ਨੇ, ਔਰ ਇਸ ਵਿੱਚ ਖੋਤੇ ਨੇ। ਗੁਰੂ ਅਰਜਨ ਦੇਵ ਜੀ ਮਹਾਰਾਜ, ਜਿਨ੍ਹਾਂ ਜਿਨ੍ਹਾਂ ਜੂਨਾਂ 'ਚੋਂ ਮਨੁੱਖ ਲੰਘਿਆ ਉਹਦਾ ਸੁਭਾਅ ਨਾਲ ਲੈ ਕੇ ਆ ਗਏ, ਤਨ ਮਨੁੱਖ ਵਰਗਾ ਹੋ ਗਿਆ, ਸੁਭਾਅ ਕਈ ਪਸ਼ੂਆਂ ਦਾ। ਤੇ ਇੱਕ ਮੌਕਾ ਮਿਲਿਆ, ਇਹਨਾਂ ਪਸ਼ੂਆਂ ਨੂੰ ਅੰਦਰੋਂ ਕੱਢਿਆ ਜਾ ਸਕਦਾ, ਇੱਕ ਮੌਕਾ ਮਿਲਿਆ, ਇੱਕ ਸਮਾਂ ਮਿਲਿਆ, ਇਸ ਦੇ ਉੱਤੇ ਮਿਹਨਤ, ਇਸ ਦੇ ਉੱਤੇ ਮੁਸ਼ਕਤ ਕਰਨੀ ਹੈ। ਜਿੰਨੀ ਨਾਮ ਦੇ ਆਇਆ ਗਏ ਮੁਸ਼ਕਤ ਗਾ, ਬਹੁਤ ਵੱਡੀ ਮੁਸ਼ਕਤ ਹੈ ਆਪਣੇ ਅੰਦਰੋਂ ਇਹਨਾਂ ਪਸ਼ੂਆਂ ਨੂੰ ਕੱਢਣਾ, ਮਨੁੱਖਤਾ ਨੂੰ ਜਨਮ ਦੇਣਾ, ਅਤੇ ਫਿਰ ਇੱਕ ਦਿਨ ਮਨੁੱਖਤਾ ਨੂੰ ਵੀ ਰੁਖਸਤ ਕਰਨਾ, ਪਰਮਾਤਮਾ ਨੂੰ ਜਨਮ ਦੇਣਾ। ਔਰ ਦੁਨੀਆ ਕਹਿ ਦਿੰਦੀ ਹੈ ਇਹ ਮਨੁੱਖ ਨਹੀਂ, ਇਹ ਤੇ ਰੱਬ ਦਾ ਰੂਪ ਹੋ ਗਿਆ। ਔਰ ਦੁਨੀਆ ਕਹਿੰਦੀ ਹੈ ਤੇ ਮਨੁੱਖ ਨਹੀਂ, ਨਿਰਾ ਹੀ ਪਸ਼ੂ ਹੈ, ਬਿਲਕੁਲ ਪਸ਼ੂ, ਅਚੇਤ, ਬਿਲਕੁਲ ਨਾਦਾਨ। ਔਰ ਦੁਨੀਆ ਐਸਾ ਵੀ ਕਹਿ ਦਿੰਦੀ ਇਸ ਦੇ ਅੰਦਰ ਮਨੁੱਖਤਾ ਹੈ, ਇਸ ਦੇ ਅੰਦਰ ਇਨਸਾਨੀਅਤ ਦਾ ਮਾਦਾ ਹੈ, ਇਸ ਦੇ ਅੰਦਰ ਮਨੁੱਖਤਾ ਦਾ ਮਾਦਾ ਹੈ। ਇਸ ਨੂੰ ਵੇਖ ਕੇ ਪਤਾ ਚੱਲਦਾ ਹੈ ਕਿ ਇਹ ਮਨੁੱਖ ਹੈ। ਮਨੁੱਖ ਮਨੁੱਖਤਾ ਤੋਂ ਥੱਲੇ ਵੀ ਜੀ ਸਕਦਾ ਹੈ, ਮਨੁੱਖ ਮਨੁੱਖਤਾ ਤੋਂ ਉੱਚਾ ਵੀ ਜੀ ਸਕਦਾ ਹੈ। ਇਹ ਸਤਸੰਗ ਇਸ ਵਾਸਤੇ ਹੈ ਕਿ ਮਨੁੱਖ ਮਨੁੱਖਤਾ ਤੋਂ ਵੀ ਉੱਚਾ ਉੱਠ ਜਾਏ। ਇਸ ਦੇ 'ਚ ਮਨੁੱਖ ਨੇ ਮਿਹਨਤ ਕਰਨੀ ਹੈ। ਔਰ ਮੈਂ ਅਰਜ਼ ਕਰਾਂ, ਇਸ ਦੇ 'ਚ ਮਾਂ ਬਾਪ ਦੀ ਸਹਾਇਤਾ ਹੈ, ਗੁਰੂ ਦੀ ਸਹਾਇਤਾ ਹੈ, ਇਹ ਦੋ ਸਹਾਇਤਾ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਨੇ ਮੰਨੀ ਹੈ। ਅਗਰ ਇੱਕ ਬੱਚਾ ਗਲਤ ਹੈ, ਛੋਟਾ, ਤਾਂ ਗੁਸਤਾਖੀ ਮਾਫ। ਗੁਰੂ ਰਾਮਦਾਸ ਜੀ ਮਹਾਰਾਜ ਕਹਿੰਦੇ ਮਾਂ ਗਲਤ ਹੈ, ਇਹ ਮੈਂ ਬੋਲ ਤੁਹਾਡੇ ਸਾਹਮਣੇ ਰੱਖਣ ਲੱਗਾ। ਜਿਨ ਹਰ ਹਿਰ ਦੇ ਨਾਮ ਨਾ ਬਸਿਓ, ਤਿਨ ਮਾਤ ਕੀ ਜੇ ਹਰ ਬਾਂਝਾ, ਤਿਨ ਸੁਨੀ ਦੇ ਫਿਰੇ ਬਿਨ ਨਾਵੇਂ, ਓਏ ਖੱਪ ਖੱਪ ਮੋਏ ਘਰਾਂ ਜਾ।
ਜਿਸ ਹਿਰਦੇ 'ਚ ਪ੍ਰਭੂ ਦੀ ਭਗਤੀ ਨਹੀਂ ਵਸੀ, ਕਿਉਂਕਿ ਪ੍ਰਭੂ ਦੀ ਭਗਤੀ ਨਾਲ ਮਨੁੱਖ ਮਨੁੱਖਤਾ ਤੋਂ ਉੱਚਾ ਉੱਠ ਕੇ ਪਰਮਾਤਮਾ ਦਾ ਸਰੂਪ ਬਣਨਾ ਸੀ, ਇਹ ਨਾਮ ਨਹੀਂ ਵਸਿਆ ਤਾਂ ਸਾਹਿਬ ਕਹਿੰਦੇ ਨੇ ਬਿਹਤਰ ਸੀ ਮਾਂ ਬਾਂਝ ਰਹਿੰਦੀ, ਇਹਨੇ ਜਨਮ ਕਿਉਂ ਦਿੱਤਾ ਹੈ। ਔਰ ਕਬੀਰ ਇੱਕ ਦੋ ਕਦਮ ਅੱਗੇ ਹੋ ਕੇ ਹੋਰ ਬੜੀ ਤਾੜਨਾ ਕਰਦੇ ਨੇ, ਜਹ ਕੁਲ ਪੂਤ ਨਾ ਗਿਆਨ ਵਿਚਾਰੀ, ਵਿਧਵਾ ਕਸ ਨਾ ਭਈ ਮੈਂ ਤਾਰੀ, ਵਿਧਵਾ ਬੇਵਾ। ਇਹ ਬੋਲ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਨੇ। ਅਰਥ ਕਰਨ ਲੱਗਿਆਂ ਮਨੁੱਖ ਦੀ ਜ਼ਬਾਨ ਕੰਬਦੀ ਹੈ ਕਿ ਕਬੀਰ ਜੈਸਾ ਕੋਮਲ ਪੁਰਸ਼, ਕਬੀਰ ਜੈਸਾ ਸੰਤ, ਔਰ ਇਤਨਾ ਕਰੜਾ ਬੋਲ ਬੋਲਦਾ ਹੈ, ਇਤਨੇ ਸਖਤ ਬੋਲ ਬੋਲਦਾ ਹੈ। ਲੋੜ ਸੀ ਇਸ ਦੀ, ਸੱਚਾਈ ਨੂੰ ਪ੍ਰਗਟ ਕਰਨਾ ਹੈ। ਜਹ ਕੁਲ ਪੂਤ ਨਾ ਗਿਆਨ ਵਿਚਾਰੀ, ਵਿਧਵਾ ਕਸ ਨਾ ਭਈ ਮੈਂ ਤਾਰੀ। ਗੁਰੂ ਰਾਮਦਾਸ ਜੀ ਨੇ ਕਿਹਾ ਬਿਹਤਰ ਸੀ ਬਾਂਝ ਰਹਿ ਜਾਂਦੀ। ਕਬੀਰ ਕਹਿੰਦੇ ਨਹੀਂ, ਇਹ ਤੇ ਬੇਵਾ ਹੀ ਠੀਕ ਹੈ, ਸੁਹਾਗਣੀ ਕਿਉਂ ਹੈ। ਭਗਤ ਕਬੀਰ, ਜਹ ਕੁਲ ਪੂਤ ਨਾ ਗਿਆਨ ਵਿਚਾਰੀ, ਵਿਧਵਾ ਕਸ ਨਾ ਭਈ ਮੈਂ ਤਾਰੀ, ਜਿਹ ਨਰ ਰਾਮ ਭਗਤ ਨਹੀਂ ਸਾਧੀ, ਜਨਮਤ ਕਿਉਂ ਨਾ ਮੋਇਓ ਅਪਰਾਧੀ। ਇਹ ਜੰਮਦੇ ਹੀ ਮਰ ਜਾਂਦਾ, ਇਹ ਜ਼ਿੰਦਾ ਕਿਉਂ ਹੈ? ਇਹ ਤੇ ਜੀਂਦਿਆਂ ਜਨਮ ਲੈਂਦਿਆਂ ਹੀ ਰੁਖਸਤ ਹੋ ਜਾਂਦਾ। ਐਸੇ ਬੋਲ ਕਬੀਰ ਦੇ, ਐਸੇ ਬੋਲ ਧੰਨ ਗੁਰੂ ਰਾਮਦਾਸ ਜੀ ਮਹਾਰਾਜ ਦੇ। ਇਸ ਦੀ ਥੋੜ੍ਹੀ ਜਿਹੀਆਂ ਬਾਰੀਕੀਆਂ ਮੈਂ ਤੁਹਾਡੇ ਸਾਹਮਣੇ ਰੱਖਾਂ। ਮਨੁੱਖ ਨੇ ਬੜੀ ਮਿਹਨਤ ਕੀਤੀ ਹੈ ਪਸ਼ੂਆਂ ਨਾਲ, ਪਕਸ਼ੀਆਂ ਨਾਲ, ਫੁੱਲਾਂ ਨਾਲ, ਫਲਾਂ ਨਾਲ, ਬਨਸਪਤੀ ਨਾਲ, ਅੰਨ ਨਾਲ। ਤੋ ਪਹਿਲੇ ਨਾਲੋਂ ਅੰਨ ਚੰਗਾ ਪੈਦਾ ਹੋਣ ਲੱਗ ਪਿਆ, ਵਧੀਆ ਪੈਦਾ ਹੋਣ ਲੱਗ ਪਿਆ। ਪਹਿਲੇ ਨਾਲੋਂ ਫਲ ਚੰਗੇ ਪੈਦਾ ਹੋ ਰਹੇ ਨੇ, ਵਧੀਆ ਪੈਦਾ ਹੋ ਰਹੇ ਨੇ। ਪਹਿਲੇ ਨਾਲੋਂ ਗਊਆਂ ਵਧੀਆ ਪੈਦਾ ਹੋ ਰਹੀਆਂ ਨੇ, 40-40 ਲੀਟਰ ਇੱਕ ਇੱਕ ਗਊ ਦੁੱਧ ਪਈ ਦਿੰਦੀ ਹੈ। ਸਰੂਪ ਸਵਰ ਗਿਆ, ਸੁਭਾਅ ਉਹਨਾਂ ਦਾ ਸਵਰ ਗਿਆ। ਮਨੁੱਖ ਨੇ ਆਪਣੇ ਢੰਗ ਨਾਲ ਮਿਹਨਤ ਕੀਤੀ ਹੈ, ਵਿਗਿਆਨ ਨੇ, ਸਾਇੰਸ ਨੇ ਬੜੀ ਮਿਹਨਤ ਕੀਤੀ ਹੈ। ਤੋ ਪਹਿਲੇ ਨਾਲੋਂ ਗਊਆਂ ਵਧੀਆ ਪੈਦਾ ਹੋ ਰਹੀਆਂ ਨੇ, ਪਹਿਲੇ ਨਾਲੋਂ ਫੁੱਲ ਵਧੀਆ ਪੈਦਾ ਹੋ ਰਹੇ ਨੇ, ਪਹਿਲੇ ਨਾਲੋਂ ਫਲ ਵਧੀਆ ਪੈਦਾ ਹੋ ਰਹੇ ਨੇ, ਪਹਿਲੇ ਨਾਲੋਂ ਅੰਨ ਵਧੀਆ ਪੈਦਾ ਹੋ ਰਿਹਾ, ਪਹਿਲੇ ਨਾਲੋਂ ਮਨੁੱਖ ਘਟੀਆ ਪੈਦਾ ਹੋ ਰਹੇ ਨੇ, ਪਹਿਲੇ ਨਾਲੋਂ ਵੀ ਘਟੀਆ ਪੈਦਾ ਹੋ ਰਿਹਾ। ਮਨੁੱਖ ਨੇ ਫੁੱਲਾਂ 'ਤੇ ਮਿਹਨਤ ਕੀਤੀ, ਫਲਾਂ 'ਤੇ ਮਿਹਨਤ ਕੀਤੀ, ਬਨਸਪਤੀ 'ਤੇ ਮਿਹਨਤ ਕੀਤੀ, ਪਸ਼ੂ ਪਕਸ਼ੀਆਂ 'ਤੇ ਮਿਹਨਤ ਕੀਤੀ ਹੈ, ਮਨੁੱਖ ਨੇ ਮਨੁੱਖ 'ਤੇ ਮਿਹਨਤ ਨਹੀਂ ਕੀਤੀ, ਬਿਲਕੁਲ ਨਹੀਂ ਕੀਤੀ। ਤਾਂ ਸਭ ਕੁਝ ਚੰਗਾ ਪੈਦਾ ਹੋ ਰਿਹਾ, ਇੱਕ ਮਨੁੱਖ ਭੈੜਾ ਪੈਦਾ ਹੋ ਰਿਹਾ। ਸੁਚੇਤ ਕਰਦੇ ਨੇ ਧੰਨ ਗੁਰੂ ਰਾਮਦਾਸ ਜੀ ਮਹਾਰਾਜ। ਔਰ ਸਾਡੇ ਦੇਸ਼ ਦੇ ਧਾਰਮਿਕ ਰਿਸ਼ੀ ਮੁਨੀ 99% ਜ਼ਿੰਮੇਵਾਰੀ ਮਾਂ ਦੀ ਮੰਨਦੇ ਨੇ, ਸਿਰਫ 1% ਜ਼ਿੰਮੇਵਾਰੀ ਪਿਓ ਦੀ, 1%। ਔਰ ਪਿਤਾ ਦੇ ਰਿਸ਼ਤੇ ਨੂੰ ਕੋਈ ਬਹੁਤ ਗਹਿਰਾ ਨਹੀਂ ਮੰਨਦੇ ਭਾਰਤ ਦੇ ਸੰਤ ਜਨ, ਇਹ ਵੀ ਮੈਂ ਅਰਜ਼ ਕਰਦੇ ਹਾਂ। ਇਹ ਰਿਸ਼ਤਾ ਸਿਰਫ ਐਕਸੀਡੈਂਟਲ, ਕੋਈ ਬਹੁਤ ਗਹਿਰਾ ਨਹੀਂ। ਬੱਚੇ ਦਾ ਗਹਿਰਾ ਸੰਬੰਧ ਮਾਂ ਨਾਲ ਹੈ, ਗਹਿਰਾਈਆਂ ਮਾਂ ਨਾਲ ਨੇ। ਇਹ ਪ੍ਰਥਮ ਗਰਭ ਕਾਲ ਵਿੱਚ ਵੀ ਸੰਸਕਾਰ ਮਾਂ ਤੋਂ ਲੈਂਦਾ, ਮਾਂ ਦੀ ਸੋਚਣੀ ਤੋਂ ਪ੍ਰਭਾਵਿਤ।
ਮਾਂ ਦੇ ਵਿਚਾਰਾਂ ਤੋਂ ਪ੍ਰਭਾਵਿਤ, ਮਾਂ ਦੇ ਬੋਲਾਂ ਤੋਂ ਪ੍ਰਭਾਵਿਤ, ਮਾਂ ਦੇ ਖਾਣ ਪਾਣ ਤੋਂ ਪ੍ਰਭਾਵਿਤ ਇਹ ਬੱਚਾ। ਪੁਰਾਣੇ ਗ੍ਰੰਥ ਕਹਿੰਦੇ ਨੇ ਅਭਿਮਨੂ ਨੇ ਚੱਕਰਵਿਊਹ ਚੋਂ ਕੈਸੇ ਨਿਕਲਣਾ ਇਹ ਗਰਭ ਕਾਲ ਦੇ ਵਿੱਚ ਗਿਆਨ ਪ੍ਰਾਪਤ ਕੀਤਾ। ਇਸਦਾ ਮਤਲਬ ਇਸਦੀ ਮਾਂ ਇਹੀ ਕੁਛ ਪੜ੍ਹਦੀ ਰਹੀ ਦਿਨ ਰਾਤ ਔਰ ਬੱਚੇ 'ਤੇ ਪ੍ਰਭਾਵ ਪਿਆ ਔਰ ਜੰਮਦੇ ਇਸ ਢੰਗ ਦਾ ਉਹ ਗਿਆਨੀ ਸੂਝਵਾਨ ਸੀ ਸਿਆਣਾ ਸੀ। ਮਾਂ ਦੇ ਵਿਚਾਰਾਂ ਦਾ ਗਰਭ ਕਾਲ 'ਤੇ ਵੀ ਅਸਰ ਹੈ ਅਜੋਕੀ ਸਾਇੰਸ ਨੇ ਮੰਨ ਲਿਆ। ਅੱਜ ਦੇ ਵਿਗਿਆਨ ਨੇ ਐਸਾ ਤਸਲੀਮ ਕਰ ਲਿਆ। ਭਾਰਤ ਦੇ ਸੰਤ ਬਹੁਤ ਪੁਰਾਣੇ ਸਮੇਂ ਤੋਂ ਕਹਿੰਦੇ ਰਹੇ ਨੇ, ਬਹੁਤ ਲੰਬੇ ਸਮੇਂ ਤੋਂ ਕਹਿੰਦੇ ਰਹੇ ਨੇ ਔਰ ਧੰਨ ਗੁਰੂ ਰਾਮਦਾਸ ਜੀ ਮਹਾਰਾਜ ਤੇ ਸਾਫ ਕਹਿੰਦੇ, ਜਿਨ ਹਰ ਹਿਰਦੇ ਨਾਮ ਨਾ ਬਸਿਓ ਤਿਨ ਮਾਤ ਕੀ ਜੇ ਹਰ ਬਾਂਝਾ। ਇੱਕ ਦੋਹਰਾ ਤੁਲਸੀ ਦਾ ਜੋ ਸਿੱਖ ਜਗਤ ਵਿੱਚ ਭੁਲੇਖੇ ਨਾਲ ਪੜ੍ਹਿਆ ਜਾਂਦਾ ਹੈ ਔਰ ਮੈਂ ਇਸ ਵਾਸਤੇ ਵੀ ਇਹ ਗੁਰੂ ਗੋਬਿੰਦ ਸਿੰਘ ਜੀ ਦਾ, ਗੁਰੂ ਗੋਬਿੰਦ ਸਿੰਘ ਜੀ ਦਾ ਨਹੀਂ ਹੈ, ਤੁਲਸੀ ਦਾ। ਇਹ ਮਹਾਤਮਾ ਵਕਤ ਦਾ ਇਹ ਸਿਰਮੌਰ ਭਗਤ ਕਹਿੰਦਾ ਹੈ, ਜਨਨੀ ਜਨੇ ਤਾਂ ਭਗਤ ਜਨ ਕਹਿ ਦਾਤਾ ਕਹਿ ਸੂਰ। ਐ ਮਾਂ ਜੇ ਤੂੰ ਆਪਣੀ ਕੁੱਖ ਹਰੀ ਕਰਨੀ ਹੈ ਤੇ ਕਿਸੇ ਨੂੰ ਜਨਮ ਹੀ ਦੇਣਾ ਤੂੰ ਭਗਤ, ਤੇ ਜੇ ਤੂੰ ਭਗਤ ਨਹੀਂ ਪੈਦਾ ਕਰ ਸਕਦੀ। ਹੁਣ ਭਗਤ ਨੂੰ ਉਹੀ ਬਾਂਹ ਪੈਦਾ ਕਰ ਸਕੇਗੀ ਜੋ ਭਗਤੀ ਦੇ ਗ੍ਰੰਥ ਪੜ੍ਹਦੀ ਹੈ, ਭਗਤੀ ਦੀਆਂ ਗੱਲਾਂ ਸੁਣਦੀ ਹੈ, ਭਗਤੀ ਬਾਰੇ ਸੋਚਦੀ ਹੈ, ਵਿਚਾਰਦੀ ਹੈ, ਜਪਦੀ ਹੈ। ਦੂਜੀ ਤੇ ਨਹੀਂ ਪੈਦਾ ਕਰ ਸਕਦੀ। ਜੋ ਗੰਦਾ ਸਾਹਿਤ ਪੜ੍ਹੇ, ਗੰਦੇ ਨਾਵਲ ਪੜ੍ਹੇ, ਗੰਦੀਆਂ ਵਿਚਾਰਾਂ ਵਿੱਚ ਹਰ ਵਕਤ ਲੀਨ ਲਵੇ, ਤੂੰ ਇਸਦੀ ਕੁੱਖ ਤੋਂ ਲੈਲਾ ਮਜਨੂੰ ਤੇ ਪੈਦਾ ਹੋ ਸਕਦੇ ਨੇ, ਪ੍ਰਹਿਲਾਦ ਨਹੀਂ ਪੈਦਾ ਹੋ ਸਕਦੇ, ਮੀਰਾ ਨਹੀਂ ਪੈਦਾ ਹੋ ਸਕਦੀ। ਇਹ ਮੈਂ ਅਰਜ਼ ਕਰਦੇ ਹਾਂ, ਇਸਦੀ ਕੁੱਖ ਤੋਂ ਕੋਈ ਦੁਨੀਆਦਾਰ ਤੇ ਜਨਮ ਲੈ ਸਕਦੇ ਨੇ, ਇਸਦੀ ਕੁੱਖ ਤੋਂ ਕੋਈ ਮਨੀ ਸਿੰਘ ਨਹੀਂ ਪੈਦਾ ਹੋ ਸਕਦਾ, ਵਾਹਿਗੁਰੂ ਦਾਸ ਨਹੀਂ ਪੈਦਾ ਹੋਵੇਗਾ। ਮੈਂ ਉਸ ਦਿਨ ਵੀ ਅਰਜ਼ ਕੀਤੀ ਸੀ, ਚੰਗੀਆਂ ਰੂਹਾਂ ਦੇ ਜਨਮ ਬੰਦ ਹੋ ਗਏ ਕਿਉਂਕਿ ਪਰਿਵਾਰਕ ਜੀਵਨ ਭ੍ਰਸ਼ਟ ਹੋ ਗਿਆ, ਗਲਤ ਹੋ ਗਿਆ। ਇਹ ਭਗਤ ਕਹਿੰਦਾ ਤੂੰ ਪੈਦਾ ਕਰਨਾ ਹੈ ਤੇ ਭਗਤ ਪੈਦਾ ਕਰ, ਤੇ ਚਲੋ ਭਗਤ ਪੈਦਾ ਕਰਨਾ ਤੇਰੀ ਰੁਚੀ ਦੇ ਮੁਤਾਬਕ ਨਹੀਂ, ਤੂੰ ਨਹੀਂ ਪੜ੍ਹਦੀ ਭਗਤੀ ਦੇ ਗ੍ਰੰਥ, ਨਹੀਂ ਕਰਦੀ ਸਤਸੰਗ, ਨਹੀਂ ਕਰਦੀ ਤੂੰ ਪ੍ਰਭੂ ਚਿੰਤਨ, ਨਹੀਂ ਤੇਰਾ ਮਨ ਪਰਮਾਤਮਾ ਵਾਲੇ ਪਾਸੇ ਰਹਿੰਦਾ, ਤੋ ਫਿਰ ਕਮ ਸੇ ਕਮ ਕਹਿ ਦਾਤਾ ਕੋਈ ਫਿਰ ਦਾਨੀ ਪੈਦਾ ਕਰ। ਤੂੰ ਦਾਨੀ ਨੂੰ ਵੀ ਉਹੀ ਪੈਦਾ ਕਰ ਸਕੇਗੀ ਜੋ ਪਰਉਪਕਾਰੀਆਂ ਦੇ ਕੋਈ ਕਿੱਸੇ ਕਹਾਣੀਆਂ ਸੁਣਦੀ ਹੈ ਤੇ ਪੜ੍ਹਦੀ ਹੈ, ਹਰੀਸ਼ ਚੰਦਰ ਦੀਆਂ, ਕਰਨ ਦੀਆਂ, ਮਹਾਰਾਜਾ ਰਣਜੀਤ ਸਿੰਘ ਦੀਆਂ, ਕੋਈ ਇਸ ਤਰ੍ਹਾਂ ਪੜ੍ਹਦੀ ਹੋਵੇ। ਚਲੋ ਭਗਤਾਂ ਦੀ ਨਹੀਂ ਪੜ੍ਹ ਸਕਦੀ, ਬ੍ਰਹਮ ਗਿਆਨੀਆਂ ਦੀ ਨਹੀਂ, ਤੇ ਮਹਾਰਾਜਾ ਰਣਜੀਤ ਸਿੰਘ ਨੂੰ ਪੜ੍ਹੇ, ਕਰਨ ਨੂੰ ਪੜ੍ਹੇ, ਹਰੀਸ਼ ਚੰਦਰ ਦੀ ਕਥਾ ਪੜ੍ਹੇ, ਤੇ ਹਰ ਵਕਤ ਇਹੀ ਸੋਚਣੀ ਹੋਵੇ ਤੇ ਸੋਚਣੀ ਦਾ ਗਰਭ ਕਾਲ ਦੇ ਬੱਚੇ ਤੇ ਅਸਰ ਪ੍ਰਭਾਵਿਤ, ਤੇ ਚਲੋ ਇਹ ਵੀ ਤੇਰੀ ਰੁਚੀ ਦੇ ਅਨੁਕੂਲ ਨਹੀਂ ਤੇ ਐਸਾ ਵੀ ਤੂੰ ਨਹੀਂ ਕਰ ਸਕਦੀ, ਤੂੰ ਕਹਿ ਦਾਤਾ ਕਹਿ ਸੂਰ, ਫਿਰ ਕੋਈ ਸੂਰਬੀਰ ਪੈਦਾ ਕਰ, ਜੋਧਾ, ਮਹਾਬਲੀ, ਅਣਖੀਲਾ, ਕੌਮ ਦੀ ਖਾਤਰ ਆਪਣੀ ਜਾਨ ਦੇਣ ਵਾਲਾ, ਦੇਸ਼ ਦੀ ਖਾਤਰ ਆਪਣੀ ਜਾਨ ਦੇਣ ਵਾਲਾ, ਦੂਜੇ ਦੇ ਖਾਤਰ ਆਪਣੇ ਪ੍ਰਾਣ ਦੇਣ ਵਾਲਾ,
ਕਮਜ਼ੋਰ ਦੀ ਬਾਂਹ ਪਕੜਨ ਵਾਲਾ। ਸੂਰਬੀਰ ਹਮੇਸ਼ਾ ਉਸ ਨੂੰ ਕਹਿੰਦੇ ਨੇ ਜੋ ਕਮਜ਼ੋਰ ਦੇ ਪੱਖ ਵਿੱਚ ਖੜਾ ਹੋ ਜਾਏ। ਸੂਰਾ ਸੋ ਪਹਿਚਾਨੀ ਹੈ ਜੋ ਲੜੇ ਦੀਨ ਕਹੇ। ਦੀਨ ਕਹਿੰਦੇ ਨੇ ਕਮਜ਼ੋਰ ਨੂੰ। ਸੰਸਕ੍ਰਿਤ ਦਾ ਦੀਨ ਸ਼ਬਦ ਹੋਵੇ ਨਾ, ਇਹਦੇ ਅਰਥ ਬਣਦੇ ਨੇ ਕਮਜ਼ੋਰ। ਫਾਰਸੀ ਅਰਬੀ ਦਾ ਦੀਨ ਸ਼ਬਦ ਹੋਵੇ, ਇਹਦੇ ਅਰਥ ਬਣਦੇ ਨੇ ਧਰਮ। ਸੰਸਕ੍ਰਿਤ ਦਾ ਕਰਮ ਸ਼ਬਦ ਹੋਵੇ ਤਾਂ ਕਰਮ ਦੇ ਅਰਥ ਬਣਦੇ ਨੇ ਕੰਮ। ਉਰਦੂ ਫਾਰਸੀ ਅਰਬੀ ਦਾ ਕਰਮ ਸ਼ਬਦ ਹੋਵੇ ਤੇ ਕਰਮ ਦੇ ਅਰਥ ਬਣਦੇ ਨੇ ਬਖਸ਼ਿਸ਼। ਫਲਾਣੇ ਤੇ ਖੁਦਾ ਦਾ ਕਰਮ ਹੋ ਗਿਆ, ਬਖਸ਼ਿਸ਼ ਹੋ ਗਈ, ਰਹਿਮਤ ਹੋ ਗਈ। ਪਾਕ ਸ਼ਬਦ ਸੰਸਕ੍ਰਿਤ ਦਾ ਹੋਵੇ ਤੇ ਪਾਕ ਦੇ ਅਰਥ ਬਣਦੇ ਨੇ ਭੋਜਨ। ਪਾਕਸਾਲ, ਭੋਜਨ ਘਰ, ਰਸੋਈ, ਪਾਕ ਭੋਜਨ। ਜੈਸੇ ਪੰਜਵਾਂ ਪਾਇਆ ਘ੍ਰਿਤ ਤਾਂ ਹੋਆ ਪਾਕ ਪਵਿੱਤਰ। ਪੰਜਵਾਂ ਕਿਹਾ ਉਹ ਪਾਇਆ ਗਿਆ, ਪਵਿੱਤਰ ਭੋਜਨ ਬਣ ਗਿਆ, ਪਾਕ ਦੇ ਅਰਥ ਭੋਜਨ। ਪਰ ਜੇ ਪਾਕ ਸ਼ਬਦ ਉਰਦੂ ਫਾਰਸੀ ਤੇ ਅਰਬੀ ਦਾ ਹੋਵੇ, ਇਹਦੇ ਅਰਥ ਨੇ ਪਵਿੱਤਰ। ਦੋਹਾਂ ਰੂਪਾਂ 'ਚ ਗੁਰੂ ਗ੍ਰੰਥ ਸਾਹਿਬ 'ਚ ਇਹ ਸ਼ਬਦ ਆਇਆ ਹੈ, ਏਕ ਵਸਤ ਬੂਝੇ ਤਾਂ ਹੋਵੇਂ ਪਾਕ, ਬਿਨ ਬੂਝੇ ਤੂੰ ਸਦਾ ਨਾ ਪਾਕ। ਇੱਕ ਨੂੰ ਸਮਝ ਜਾਏ ਤੇ ਤੂੰ ਪਵਿੱਤਰ ਹੈ, ਨਹੀਂ ਤੇ ਗੰਦਗੀ ਦੀ ਢੇਰ। ਦੀਨ ਦੇ ਅਰਥ ਨੇ ਇੱਥੇ ਕਮਜ਼ੋਰ, ਨਿਮਾਣਾ, ਨਿਤਾਣਾ। ਸੂਰਬੀਰ ਉਹ ਹੈ ਜੋ ਕਮਜ਼ੋਰ ਦੇ ਪੱਖ ਵਿੱਚ ਖੜਾ ਹੋ ਜਾਏ ਤੇ ਕਮਜ਼ੋਰ ਦੀ ਬਾਂਹ ਪਕੜ ਲਵੇ। ਜੋ ਕਮਜ਼ੋਰ ਦੀ ਬਾਂਹ ਪਕੜ ਲਵੇ ਸੂਰਬੀਰ, ਔਰ ਜੋ ਕਮਜ਼ੋਰ ਦੀ ਬਾਂਹ ਮਰੋੜ ਦੇਵੇ ਜ਼ਾਲਮ। ਚਲੋ ਤੂੰ ਨਹੀਂ ਭਗਤ ਪੈਦਾ ਕਰ ਸਕਦੀ, ਦਾਨੀ ਪੈਦਾ ਕਰ, ਨਹੀਂ ਦਾਨੀ ਪੈਦਾ ਕਰ ਸਕਦੀ ਤਾਂ ਸੂਰਬੀਰ ਪੈਦਾ ਕਰ। ਤੇ ਚਲੋ ਜੇ ਕਿਧਰੇ ਤੂੰ ਸੂਰਬੀਰ ਵੀ ਨਹੀਂ ਪੈਦਾ ਕਰ ਸਕਦੀ ਤਾਂ ਪਤਾ ਹੈ ਸੰਤ ਕੀ ਕਹਿੰਦਾ, ਜਨਨੀ ਜਨੇ ਤਾਂ ਭਗਤ ਜਨ, ਕਹਿ ਦਾ ਤਾ ਕਹਿ ਸੂਰ, ਨਹੀਂ ਤਾਂ ਜਨਨੀ ਬਾਂਝ ਰਹੇ ਕਾਹੇ ਗਵਾਵੇ ਨੂਰ। ਕਿਉਂ ਆਪਣੀ ਸਰੀਰ ਦੀ ਸਤਿਆ ਜਾਇਆ ਕਰਦੀ ਹੈ, ਬਿਹਤਰ ਹੈ ਤੂੰ ਬਾਂਝ ਰਹੇ। ਇਹ ਤੇ ਕਿਸੇ ਧਰਤੀ ਨੂੰ ਕਹਿਣਾ ਤੂੰ ਬੰਜਰ ਰਹਿ, ਬਾਂਝ ਸ਼ਬਦ ਬੰਜਰ ਬਿਲਕੁਲ ਨੇੜੇ, ਤੇਰੇ 'ਚ ਕੁਛ ਵੀ ਨਾ ਹੋਵੇ ਤੇ ਧਰਤੀ ਨੂੰ ਸਰਾਪ ਹੈ। ਬਾਂਝ ਹੋਣਾ ਇਹ ਤੇ ਇੰਝ ਹੈ ਕਿਸੇ ਦੀ ਗੋਦ ਹਰੀ ਭਰੀ ਨਾ ਆਵੇ, ਔਰ ਇਹ ਤੁਲਸੀ ਆਖੇ। ਇਹ ਧੰਨ ਗੁਰੂ ਰਾਮਦਾਸ ਜੀ ਮਹਾਰਾਜ ਆਖਣ, ਐਸੇ ਬੋਲ ਕਬੀਰ ਆਖੇ। ਗੁਜਰਾਤ ਦੇ 'ਚ ਇੱਕ ਬਹੁਤ ਵੱਡਾ ਸੰਤ ਹੋਇਆ ਹੈ, ਦਇਆ ਰਾਮ। ਉਸਨੇ ਵੀ ਬ੍ਰਿਜ ਭਾਸ਼ਾ ਦੇ 'ਚ ਗ੍ਰੰਥ ਲਿਖਿਆ, ਦਇਆ ਰਾਮ ਸਤਸਈ ਕਰਕੇ ਉਸਨੂੰ ਕਹਿੰਦੇ ਨੇ। ਉਹ ਵੀ ਇਹੀ ਕੁਛ ਕਹਿੰਦਾ ਹੈ, ਪ੍ਰੇਮ ਸੋ ਨੀਰ ਬਹੇ ਜਸ ਗਾਵਤ, ਨਾਚਤ ਦੇਵ ਚਲੇ ਸਭ ਅੰਗਾ, ਕਹਿ ਖਗ ਗਹਿ ਰਣ ਮੇ ਭਲੀ ਬਿਦਸਿਓ, ਲਹੂ ਸੋ ਘਾਉ ਚਲੇ ਅਰਦੰਗਾ, ਵਿਦ ਦੋਏ ਪੂਤ ਜਨੇ ਜਨਨੀ ਜਗ ਔਰ ਸਭੇ ਸੁਤ ਕੀਟ ਪਤੰਗਾ। ਇਹ ਕਹਿੰਦਾ ਜੇ ਤੂੰ ਪੈਦਾ ਹੀ ਕਰਨਾ ਮਾਂ, ਐਸਾ ਭਗਤ ਪੈਦਾ ਕਰ ਰੱਬ ਦਾ ਨਾਂ ਸੁਣੇ, ਰੋਮ ਰੋਮ ਖੜਾ ਹੋ ਜਾਏ, ਰੋਂਗਟੇ ਖੜੇ ਹੋ ਜਾਣ, ਅੰਦਰ ਉਸਦੇ ਝਰਨਾਟ ਵੱਜ ਜਾਏ। ਵਾਹਿਗੁਰੂ ਨਾਮ ਸੁਣਦੇ ਆਈ, ਪਰਮਾਤਮਾ ਦਾ ਨਾਂ ਸੁਣਦੇ ਆਈ, ਇਤਨਾ ਬਿਰਹੀ, ਇਤਨਾ ਬੈਰਾਗੀ, ਇਤਨਾ ਤੜਪਿਆ ਹੋਇਆ ਉਸਦਾ ਹਿਰਦਾ, ਇਸ ਤਰ੍ਹਾਂ ਦਾ ਪੈਦਾ ਕਰ। ਪ੍ਰੇਮ ਸੁਨੀਰ ਬਹੇ ਜਸ ਗਾਵਤ, ਨਾਚਤ ਦੇਵ ਚਲੇ ਸਗ ਅਮਦਾ, ਕਹਿ ਖਗ ਗਹਿ ਰਣ ਮੇ ਭਲੀ ਬਿਦ ਸਿਉ, ਲਹੂ ਸੁਘਾਓ ਚਲੇ ਅਰਦੰਗਾ,
ਤੇ ਜਿਸ ਤਰ੍ਹਾਂ ਦਾ ਪ੍ਰੇਮੀ ਭਗਤ ਤੂੰ ਨਹੀਂ ਪੈਦਾ ਕਰ ਸਕਦੀ ਤੇ ਐਸਾ ਸੂਰਬੀਰ ਪੈਦਾ ਕਰ ਰੋਮ ਰੋਮ ਜ਼ਖਮੀ ਹੋਵੇ ਔਰ ਰੋਮ ਰੋਮ ਵਿੱਚ ਖੂਨ ਦੀ ਫੁਹਾਰ ਛੁੱਟ ਰਹੀ ਹੋਵੇ ਤੇ ਫਿਰ ਵੀ ਆਪਣੀ ਅਣਖ ਗਿਰਾਵੇ ਨਾ, ਆਪਣੇ ਇਮਾਨ ਤੇ ਖੜਾ ਰਹੇ। ਇਸ ਤਰ੍ਹਾਂ ਦਾ ਸੂਰਬੀਰ ਪੈਦਾ ਕਰ ਤੇ ਜੇ ਤੂੰ ਇਹ ਵੀ ਨਹੀਂ ਕਰ ਸਕਦੀ ਤਾਂ ਫਿਰ ਕੀੜੇ ਮਕੌੜਿਆਂ ਨੂੰ ਜਨਮ ਦੇਣ ਦਾ ਕੀ ਮਤਲਬ। ਭਗਤ ਦਇਆ ਰਾਮ, ਭਾਈ ਗੁਰਦਾਸ ਜੀ ਦਾ ਖਿਆਲ ਵੀ ਤੁਹਾਡੇ ਸਾਹਮਣੇ ਰੱਖਦੇ ਹਾਂ, ਫਿਰ ਅੱਗੇ ਚੱਲੀਏ। ਗੁਰੂ ਘਰ ਦੇ ਵੇਦ ਵਿਆਸ ਔਰ ਗੁਰੂ ਘਰ ਦੇ ਗੁਰਬਾਣੀ ਦੀ ਕੁੰਜੀ ਰੱਖਣ ਵਾਲੇ, ਸਤਿਗੁਰ ਦੇ ਸ਼ਬਦਾਂ ਨੂੰ ਖੋਲ੍ਹਣ ਵਾਲੇ, ਉਹਨਾਂ ਦੀ ਵਿਆਖਿਆ ਕਰਨ ਵਾਲੇ, ਸਿੱਖੀ ਦਾ ਸਰੂਪ ਪੇਸ਼ ਕਰਨ ਵਾਲੇ ਭਾਈ ਸਾਹਿਬ ਭਾਈ ਗੁਰਦਾਸ ਜੀ, ਉਹਨਾਂ ਦਾ ਬੋਲ ਮੈਂ ਤੁਹਾਨੂੰ ਤੁਹਾਡੇ ਸਾਹਮਣੇ ਰੱਖਾਂ ਵਾਰਾਂ ਦੇ ਚਾਂ। ਆਪ ਕਹਿੰਦੇ ਨੇ, ਮਾਂ ਗਰਭ ਜਿਉ ਜਾਣਦੀ ਪੁੱਤ ਸਪੁੱਤ ਹੋਵੇ ਸੁਖਦਾਈ। ਗਰਭਵਤੀ ਮਾਂ ਦੀ ਇੱਛਾ ਹੈ ਪੁੱਤਰ ਦਾ ਹੀ ਜਨਮ ਹੋਵੇ ਤੇ ਸੁਖ ਦੇ ਦੇਣ ਵਾਲਾ ਹੋਵੇ। ਸ਼ੁਭ ਇੱਛਾ ਹਰ ਮਨੁੱਖ ਕਰ ਸਕਦਾ ਹੈ, ਪਰ ਸ਼ੁਭ ਇੱਛਾ ਦੀ ਪੂਰਤੀ ਲਈ ਦ੍ਰਿੜ ਸੰਕਲਪ ਤੇ ਕਰਮ ਕੋਈ ਕੋਈ ਕਰਦਾ ਹੈ। ਸ਼ੁਭ ਇੱਛਾ ਨਾਲ ਅਗਰ ਉਸ ਇੱਛਾ ਨੂੰ ਪੂਰੀ ਕਰਨ ਦਾ ਦ੍ਰਿੜ ਸੰਕਲਪ ਨਹੀਂ ਤਾਂ ਇੱਛਾਵਾਂ ਅਧੂਰੀਆਂ ਰਹਿ ਜਾਂਦੀਆਂ ਨੇ, ਇੱਛਾਵਾਂ ਕੁਛ ਵੀ ਨਹੀਂ ਨੇ। ਸਾਰਾ ਦਿਨ ਮਨੁੱਖ ਦੇ ਅੰਦਰ ਕਈ ਤਰ੍ਹਾਂ ਦੀਆਂ ਸ਼ੁਭ ਇੱਛਾਵਾਂ ਪੈਦਾ ਹੁੰਦੀਆਂ ਨੇ। ਕਰ ਲੈਂਦਾ ਬੰਦਾ ਇੱਛਾ, ਮੈਂ ਵੀ ਭਗਤ ਬਣਾ, ਅੰਮ੍ਰਿਤ ਵੇਲੇ ਮੈਂ ਵੀ ਉੱਠਣਾ ਜੀ, ਇੱਛਾ ਕਰ ਲੈਂਦਾ। ਰੋਜ਼ ਮੈਂ ਵੀ ਬਾਣੀ ਪੜ੍ਹਾਂ ਔਰ ਮੈਂ ਪੜ੍ਹਨੀ, ਐਸੀ ਕਾਮਨਾ ਕਰ ਲੈਂਦਾ। ਲੇਕਿਨ ਸ਼ੁਭ ਕਾਮਨਾ ਦੀ ਪੂਰਤੀ ਲਈ ਦ੍ਰਿੜ ਸੰਕਲਪ ਵੀ ਤਾਂ ਚਾਹੀਦੀ ਹੈ, ਸੰਕਲਪ ਦੀ ਸ਼ਕਤੀ ਤਾਂ ਚਾਹੀਦੀ ਹੈ। ਹਾਂ ਮੈਂ ਕਰਨਾ, ਇਰਾਦਾ ਤਾਂ ਚਾਹੀਦਾ, ਇਰਾਦਾ ਤਾਂ ਹੈ ਨਹੀਂ, ਸੰਕਲਪ ਸ਼ਕਤੀ ਤਾਂ ਹੈ ਨਹੀਂ, ਸਿਰਫ ਇੱਛਾ ਕਰ ਲਈ ਹੈ। ਸ਼ੁਭ ਇੱਛਾ ਦ੍ਰਿੜ ਸੰਕਲਪ ਤੋਂ ਬਿਨਾਂ ਨਹੀਂ ਪੂਰੀ ਹੁੰਦੀ, ਪ੍ਰਭੂ ਦੀ ਬਖਸ਼ਿਸ਼ ਤੇ ਦ੍ਰਿੜ ਸੰਕਲਪ। ਭਾਈ ਸਾਹਿਬ ਕਹਿੰਦੇ ਸ਼ੁਭ ਇੱਛਾ ਤੇ ਕਰ ਲਈ ਕਿ ਸੁੱਖਾਂ ਦੇ ਦੇਣ ਵਾਲਾ ਮੇਰੀ ਕੁੱਖ ਤੋਂ ਪੁੱਤਰ ਦਾ ਜਨਮ ਹੋਵੇ, ਤੇ ਇਸ ਤਰ੍ਹਾਂ ਦੀ ਸ਼ੁਭ ਇੱਛਾ ਨਾਲ ਕੀ ਹੁੰਦਾ? ਕੁਛ ਵੀ ਨਹੀਂ। ਇਸ ਤਰ੍ਹਾਂ ਹੋ ਸਕੇ ਤੂੰ ਕੀਤਾ ਕੀ ਹੈ? ਉਸ ਇੱਛਾ ਦੀ ਪੂਰਤੀ ਲਈ ਤੂੰ ਕੀਤਾ ਕੀ ਹੈ? ਕਰਮ ਕੀ ਕੀਤਾ ਹੈ? ਉੱਦਮ ਕੀ ਕੀਤਾ ਹੈ? ਮੈਂ ਫਿਰ ਅਰਜ਼ ਕਰਾਂ, ਸ਼ੁਭ ਇੱਛਾ ਹਰ ਮਨੁੱਖ ਕਰ ਸਕਦਾ ਹੈ, ਸ਼ੁਭ ਇੱਛਾ ਦੀ ਪੂਰਤੀ ਕਰਨ ਲਈ ਸੰਕਲਪ ਕੋਈ ਕੋਈ ਕਰਦਾ ਹੈ, ਇਰਾਦਾ ਕੋਈ ਕੋਈ ਬਣਾਉਂਦਾ ਹੈ ਵੀ ਮੈਂ ਐਸਾ ਕਰਨਾ ਹੈ। ਸ਼ੁਭ ਇੱਛਾ ਕਰ ਲੈਣੀ ਕੋਈ ਬਹੁਤ ਵੱਡੀ ਗੱਲ ਨਹੀਂ, ਡਾਕੂਆਂ ਦੇ ਅੰਦਰ ਵੀ ਸ਼ੁਭ ਇੱਛਾ ਪੈਦਾ ਹੋ ਜਾਂਦੀ ਹੈ, ਦੁਸ਼ਟਾਂ ਦੇ ਅੰਦਰ ਵੀ ਸ਼ੁਭ ਇੱਛਾ ਪੈਦਾ ਹੋ ਜਾਂਦੀ ਹੈ, ਪਰ ਸ਼ੁਭ ਇੱਛਾ ਦੀ ਪੂਰਤੀ ਲਈ ਉਹ ਦ੍ਰਿੜ ਇਰਾਦਾ ਨਹੀਂ ਕਰਦੇ, ਦ੍ਰਿੜ ਸੰਕਲਪ ਨਹੀਂ ਕਹਿ ਦਿੰਦੇ, ਤਾਂ ਹੁੰਦਾ ਕਿ ਇੱਛਾ ਸਿਰਫ ਇੱਛਾ ਹੀ ਰਹਿ ਜਾਂਦੀ ਹੈ। ਕੀਰਤਨ ਸੁਣ ਕੇ, ਕਥਾ ਸੁਣ ਕੇ, ਕਈਆਂ ਦੇ ਅੰਦਰ ਗੁਰਦੁਆਰੇ ਆ ਕੇ ਸ਼ੁਭ ਇੱਛਾ ਪੈਦਾ ਹੋ ਜਾਂਦੀ ਹੈ, ਪਰ ਸ਼ੁਭ ਇੱਛਾ ਦੀ ਪੂਰਤੀ ਲਈ ਕੋਈ ਦ੍ਰਿੜ ਇਰਾਦਾ ਨਹੀਂ, ਸੰਕਲਪ ਨਹੀਂ, ਬਸ ਇੱਛਾ ਇੱਛਾ ਹੀ ਰਹਿ ਜਾਂਦੀ ਹੈ। ਤੋ ਭਾਈ ਸਾਹਿਬ ਕਹਿੰਦੇ ਨੇ, ਕਿਧਰੇ ਉਹ ਸ਼ੁਭ ਇੱਛਾ ਪੂਰੀ ਨਹੀਂ ਹੋਈ, ਪੁੱਤਰ ਪੈੜਾ ਜੰਮ ਪਿਆ, ਘਰ ਨੂੰ ਕਲੰਕਿਤ ਕਰਨ ਵਾਲਾ, ਵਕਤ ਪਾਉਣ ਵਾਲਾ, ਦੁੱਖ ਦੇਣ ਵਾਲਾ। ਤੋ ਇਸ ਤਰ੍ਹਾਂ ਦੇ ਪੁੱਤਰ ਨਾਲੋਂ ਭਾਈ ਗੁਰਦਾਸ ਜੀ ਕਹਿੰਦੇ ਧੀ ਲੱਖ ਗੁਣਾ ਚੰਗੀ ਹੈ। ਭਾਈ ਸਾਹਿਬ ਭਾਈ ਗੁਰਦਾਸ ਜੀ, ਕਪੁੱਤੋਂ ਧੀ ਚੰਗੇਰੜੀ ਪਰ ਘਰ ਜਾਏ ਵਸਾਏ ਨਾ ਆਈ। ਕਿਸੇ ਘਰ ਦੀ ਰੌਣਕ ਬਣੀ,
ਕਿਸੇ ਘਰ ਦਾ ਸ਼ਿੰਗਾਰ ਬਣੀ, ਕਿਸੇ ਘਰ ਦਾ ਸੁੱਖ ਬਣੀ, ਇਹ ਧੀ ਚੰਗੀ। ਪਰ ਮਬਾ ਦਾ ਭਾਈ ਗੁਰਦਾਸ ਜੀ ਕਹਿੰਦੇ ਧੀ ਵੀ ਭੈੜੀ ਹੋਵੇ, ਉਹ ਵੀ ਠੀਕ ਨਾ ਹੋਵੇ, ਉਹ ਵੀ ਕੁਧੀ ਹੋਵੇ। ਤੋ ਕੁਧੀਓ ਸੱਪ ਚੰਗੇਰੜਾ, ਮਾਉ ਜਣੇ ਦੀ ਜਣ ਜਣ ਖਾਈ, ਮਾਂ ਡਾਇਣ ਧਨ ਧਨ ਹੈ ਕਪਟੀ, ਪੁੱਤੇ ਖਾਏ ਅਗਾਈ। ਭਾਈ ਗੁਰਦਾਸ ਜੀ ਕਹਿੰਦੇ ਐ ਮਾਂ, ਪੁੱਤ ਵੀ ਭੈੜਾ ਪੈਦਾ ਕੀਤਾ ਤੂੰ, ਧੀ ਵੀ ਭੈੜੀ ਪੈਦਾ ਕੀਤੀ, ਤੋ ਮੇਰੀ ਦ੍ਰਿਸ਼ਟੀ ਤੇਰੇ ਨਾਲੋਂ ਸੱਪਣੀ ਚੰਗੀ ਹੈ, ਡਾਇਣ ਚੰਗੀ ਹੈ। ਭਾਈ ਗੁਰਦਾਸ, ਮੈਂ ਇੱਕ ਦਫ਼ਾ ਫਿਰ ਅਰਜ਼ ਕਰਦੇ ਹਾਂ, ਇਹ ਗੁਰੂ ਰਾਮਦਾਸ ਜੀ ਦੇ ਕਬੀਰ ਦੇ ਔਰ ਭਾਈ ਜੀ ਦੇ ਬੋਲ ਨਾ ਹੋਣ, ਮਨੁੱਖ ਨਹੀਂ ਵਿਆਖਿਆ ਕਰ ਸਕਦਾ। ਫਿਰ ਤੁਲਸੀ, ਦਇਆ ਰਾਮ, ਕਰੀਬਨ ਕਰੀਬ ਭਾਰਤ ਦੇ ਤਮਾਮ ਸੰਤ 99% ਮਾਂ ਨੂੰ ਦੋਸ਼ੀ ਠਹਿਰਾਉਂਦੇ ਨੇ, ਇਹ ਵੀ ਮੈਂ ਅਰਜ਼ ਕਰਦੇ ਹਾਂ। 99% ਬੱਚਾ ਮਾਂ ਤੋਂ ਸਿੱਖਦਾ ਹੈ, ਮਾਂ ਤੋਂ ਪਹਿਲੇ ਸੰਸਕਾਰ ਲੈਂਦਾ, ਉਸਦਾ ਸੰਬੰਧ ਵੀ ਪਹਿਲੇ ਮਾਂ ਨਾਲ ਜੁੜਦਾ ਹੈ, ਪਿਤਾ ਦਾ ਸੰਬੰਧ ਸਿਰਫ ਐਕਸੀਡੈਂਟਲ ਵਕਤੀ, ਇਹ ਵੀ ਮੈਰਜ ਕਰਦੇ ਹਾਂ, ਗਹਿਰਾਈਆਂ ਮਾਂ ਨਾਲ ਨੇ। ਤੋ ਮੈਂ ਫਿਰ ਅਰਜ਼ ਕਰਦੇ ਹਾਂ, ਬੱਚਾ ਗਲਤ, ਤੋ ਗੁਰੂ ਗ੍ਰੰਥ ਸਾਹਿਬ ਜੀ ਦੀ ਦ੍ਰਿਸ਼ਟੀ ਕੌਣ ਦੇ ਮੁਤਾਬਕ ਕਹਿਣਾ ਹੋਵੇ ਮਾਂ ਗਲਤ, ਗੁਸਤਾਖੀ ਮਾਫ। ਬੱਚਾ ਠੀਕ ਨਹੀਂ ਤੋ ਮਾਂ ਠੀਕ ਨਹੀਂ, ਲਾਜ਼ਮੀ, ਇਹ ਨਿਯਮ ਹੈ, ਰੱਬੀ ਨਿਯਮ। ਭਾਈ ਸਾਹਿਬ ਕਹਿੰਦੇ ਨੇ ਧੀ ਵੀ ਭੈੜੀ ਜੰਮੀ, ਪੁੱਤ ਵੀ ਭੈੜਾ ਜੰਮਿਆ, ਤੋ ਫਿਰ ਮੇਰੀ ਦ੍ਰਿਸ਼ਟੀ 'ਚ ਸੱਪਣੀ ਚੰਗੀ, ਡਾਇਣ ਚੰਗੀ ਕਿਉਂ? ਮੈਂ ਫਿਰ ਅਰਜ਼ ਕਰਾਂ, ਇੱਥੇ ਭਾਈ ਗੁਰਦਾਸ ਜੀ ਦੇ ਇਤਨੇ ਕੌੜੇ ਬੋਲ, ਸਖ਼ਤ, ਸੱਪਣੀ ਚੰਗੀ, ਡਾਇਣ ਚੰਗੀ, ਉੱਥੇ ਕਬੀਰ ਸਖ਼ਤ ਬੋਲਦੇ ਨੇ। ਔਰ ਇੱਥੇ ਧੰਨ ਗੁਰੂ ਰਾਮਦਾਸ ਜੀ ਮਹਾਰਾਜ ਸਾਹਿਬ ਸਾਫ਼ ਕਹਿ ਦਿੰਦੇ ਨੇ, ਜਿਨ ਹਰ ਹਿਰਦੇ ਨਾਮ ਨਾ ਬਸਿਓ, ਤਿੰਨ ਮਾਤ ਕੀ ਜੇ ਅਰਬਾਂਜਾ, ਤਿੰਨ ਸੁੰਜੀ ਦੇ ਫਿਰੇ ਬਿਨਾਵੇਂ, ਹੋਏ ਖਪ ਖਪ ਮੋਏ ਕਰਾਂਜਾ। ਇਹ ਕੇਵਲ ਕਪੋਲ ਕਵੀਆਂ ਦੀ ਕਲਪਨਾ ਨਹੀਂ ਹੈ, ਇਹ ਅੰਮ੍ਰਿਤਮਈ ਬਚਨ ਨੇ, ਸਤ ਬਚਨ ਨੇ, ਯਥਾਰਥਮਈ। ਭਾਈ ਗੁਰਦਾਸ ਜੀ ਇਸ ਵਾਸਤੇ ਕਹਿੰਦੇ ਨੇ ਕਿ ਜਿਹੜੀ ਸੱਪਣੀ ਹੈ, ਪੈਦਾ ਤੇ ਸੱਪ ਕਰਦੀ, ਇਹਦੇ ਕਮ ਸੇ ਕਮ 100, ਵੱਧ ਤੋਂ ਵੱਧ 100 ਅੰਡੇ ਹੁੰਦੇ ਨੇ, ਜਿਨ੍ਹਾਂ ਦੇ ਉੱਤੇ 3 ਮਹੀਨੇ ਬੈਠਦੀ ਹੈ, ਔਰ ਇੱਕ ਇੱਕ ਅੰਡੇ ਤੋਂ 3 ਮਹੀਨਿਆਂ ਤੋਂ ਬਾਅਦ ਸੱਪ ਨਿਕਲਣੇ ਆਰੰਭ ਹੁੰਦੇ ਨੇ। ਪਰ ਇਹ ਖਾਣਾ ਸ਼ੁਰੂ ਕਰ ਦਿੰਦੀ, ਇਧਰੋਂ ਸੱਪ ਨਿਕਲਿਆ ਖਾ ਗਈ, ਇਧਰੋਂ ਸੱਪ ਨਿਕਲਿਆ ਖਾ ਗਈ। ਉਹਨਾਂ 100 ਅੰਡਿਆਂ ਚੋਂ 50, 60, 70, 100 ਦੇ ਕਰੀਬ ਕੋਈ ਇੱਕ ਅੱਧ ਸੱਪ ਬਚ ਜਾਏ ਤੇ ਬਚ ਜਾਏ, ਬਾਕੀ ਖਾ ਜਾਂਦੀ ਹੈ। ਸਰਪਨ ਹੋਏ ਕਿ ਔਤਰੇ, ਜਾਏ ਆਪਣੇ ਖਾਏ, ਪਾਤਸ਼ਾਹ ਦੀ ਬਾਣੀ, ਆਪਣੇ ਜਾਇਆਂ ਨੂੰ ਖਾ ਜਾਂਦੀ ਹੈ। ਭਾਈ ਜੀ ਕਹਿੰਦੇ ਨੇ ਅਗਰ ਨਾ ਖਾਵੇ ਤਾਂ ਜ਼ਮੀਨ ਦੇ ਉੱਤੇ ਤੇ ਕੀੜੀਆਂ ਦੀ ਤਰ੍ਹਾਂ ਸੱਪ ਹੋ ਜਾਣਗੇ, ਮਨੁੱਖ ਦਾ ਰਹਿਣਾ ਹੀ ਔਖਾ ਹੋ ਜਾਏਗਾ, ਬਾਕੀ ਜਾਨਵਰਾਂ ਦਾ ਰਹਿਣਾ ਹੀ ਔਖਾ, ਹਰ ਪਾਸੇ ਫਨੀਅਰ ਨਾਕ, ਚੱਲਣਾ ਹੀ ਔਖਾ ਹੋ ਜਾਏਗਾ, ਜੀਵਣਾ ਹੀ ਔਖਾ ਹੋ ਜਾਏਗਾ। ਠੀਕ ਹੈ, ਭੈੜੀ ਔਲਾਦ ਇਸਨੇ ਪੈਦਾ ਕੀਤੀ, ਸੱਪ ਹੀ ਪੈਦਾ ਕੀਤੇ, ਖਾ ਗਈ, ਬਥੇਰਿਆਂ ਨੂੰ ਖਾ ਗਈ, ਤੋ ਜੀਵਾਂ ਦਾ, ਮਨੁੱਖਾਂ ਦਾ ਕੁਛ ਬਹੁਤ ਇਸਨੇ ਹਲਕਾ ਕੀਤਾ। ਭਾਵੇਂ ਭੈੜੀ ਹੈ, ਭਾਵੇਂ ਇੱਕ ਵੀ ਉਸਨੇ ਪੈਦਾ ਕੀਤਾ ਤੋ ਸੱਪ, ਲੇਕਿਨ ਫਿਰ ਵੀ ਬਿਹਤਰ ਹੈ, ਕਮ ਸੇ ਕਮ ਬਾਕੀਆਂ ਨੂੰ ਤੇ ਖਾ ਗਈ,
ਔਰ ਪਤਾ ਅਗਾਂਹ ਚੱਲ ਕੇ ਭਾਈ ਗੁਰਦਾਸ ਜੀ ਕੀ ਕਹਿੰਦੇ ਨੇ, ਮਾਂ ਡਾਇਣ ਧਨ ਧਨ ਹੈ। ਅੱਜ ਤੱਕ ਕਿਸੇ ਡਾਇਣ ਮਾਂ ਨੂੰ ਵੀ ਧਨ ਧਨ ਆਖਿਆ ਰੱਬ ਦਾ ਜੋ ਹੈ ਭਾਈ ਗੁਰਦਾਸ ਕਰ ਰਹੇ ਨੇ ਧਨ। ਮਾਂ ਡਾਇਣ ਧਨ ਧਨ ਹੈ, ਕਪਟੀ ਪੁੱਤੇ ਖਾਏ ਅਗਾਈ। ਉਹ ਧਨਤਾ ਦੇ ਯੋਗ ਹੈ ਡਾਇਣ ਮਾਂ ਜੋ ਆਪਣੇ ਦੁਰਾਚਾਰੀ ਦੁਸ਼ਟ ਜ਼ਾਲਮ ਪੁੱਤਰ ਦੇ ਟੁਕੜੇ ਟੁਕੜੇ ਕਰਕੇ ਖਾ ਗਈ, ਨਾਸਤਿਕ ਪੁੱਤਰ ਦੇ ਟੁਕੜੇ ਟੁਕੜੇ ਕਰਕੇ ਖਾ ਗਈ। ਕਮ ਸੇ ਕਮ ਜ਼ਮੀਨ ਦਾ ਬੋਝ ਤੇ ਹਲਕਾ ਹੋਇਆ, ਧਰਤੀ ਦਾ ਭਾਰ ਤੇ ਹਲਕਾ ਹੋਇਆ। ਮਾਂ ਡਾਇਣ ਧਨ ਧਨ ਹੈ, ਕਪਟੀ ਪੁੱਤੇ ਖਾਏ ਅਗਾਏ। ਪੈਦਾ ਤੇ ਕੀਤਾ ਉਸਨੇ ਦੁਸ਼ਟ, ਟੁਕੜੇ ਕਰਕੇ ਖਾ ਗਈ। ਪਰ ਇਹ ਮਾਂ ਤੂੰ ਜੋ ਪੈਦਾ ਕੀਤੇ ਜ਼ਮੀਨ ਦਾ ਬੋਝ, ਧਰਤੀ ਦਾ ਭਾਰ, ਮਨੁੱਖ ਨੇ ਮਨੁੱਖ ਨਾਲ ਮਿਹਨਤ ਨਹੀਂ ਕੀਤੀ। ਫੁੱਲ ਚੰਗੇ ਪੈਦਾ ਹੋ ਰਹੇ ਨੇ, ਫਲ ਚੰਗੇ ਪੈਦਾ ਹੋ ਰਹੇ ਨੇ, ਪਸ਼ੂ ਚੰਗੇ ਪੈਦਾ ਹੋ ਰਹੇ ਨੇ, ਅੰਨ ਚੰਗਾ ਪੈਦਾ ਹੋ ਰਿਹਾ, ਧਨ ਪਹਿਲੇ ਨਾਲੋਂ ਚੰਗਾ ਪੈਦਾ ਹੋ ਰਿਹਾ, ਜ਼ਿਆਦਾ ਪੈਦਾ ਹੋ ਰਿਹਾ, ਮਨੁੱਖ ਪੈੜੇ ਪੈਦਾ ਹੋ ਰਹੇ। ਤੇ ਇਸ ਸਭ ਕੁਝ ਦੀ ਵਰਤੋਂ ਤੇ ਕਰਨੀ ਹੈ ਮਨੁੱਖ ਨੇ। ਬਾਕੀ ਸਭ ਕੁਝ ਚੰਗਾ ਪੈਦਾ ਹੋਵੇ, ਪਹਿਲੇ ਨਾਲੋਂ ਮਕਾਨ ਚੰਗੇ, ਪਹਿਲੇ ਨਾਲੋਂ ਕੱਪੜੇ ਚੰਗੇ, ਪਹਿਲੇ ਨਾਲੋਂ ਰਹਿਣ ਸਹਿਣ ਚੰਗਾ, ਪਹਿਲੇ ਨਾਲੋਂ ਫੁੱਲ ਚੰਗੇ ਨੇ, ਪਹਿਲੇ ਨਾਲੋਂ ਫਲ ਚੰਗੇ ਨੇ, ਪਹਿਲੇ ਨਾਲੋਂ ਅੰਨ ਚੰਗਾ ਪੈਦਾ ਹੋ ਰਿਹਾ, ਪਹਿਲੇ ਨਾਲੋਂ ਗਊਆਂ ਪਸ਼ੂ ਚੰਗੇ ਪੈਦਾ ਹੋ ਰਹੇ ਨੇ, ਪਹਿਲੇ ਨਾਲੋਂ ਮਨੁੱਖ ਭੈੜੇ ਪੈਦਾ ਹੋ ਰਹੇ ਨੇ। ਕਿਉਂਕਿ ਮਨੁੱਖ ਨੇ ਮਨੁੱਖ ਤੇ ਕੋਈ ਮਿਹਨਤ ਨਹੀਂ ਕੀਤੀ, ਬਾਕੀ ਸਭ ਕੁਝ ਤੇ ਮਿਹਨਤ ਕੀਤੀ ਹੈ। ਸਭ ਕੁਝ ਨੂੰ ਇਸਨੇ ਸੰਵਾਰਿਆ, ਸ਼ਿੰਗਾਰਿਆ। ਮਨੁੱਖ ਨੇ ਮਨੁੱਖ ਦੇ ਉੱਤੇ ਕੋਈ ਮਿਹਨਤ ਨਹੀਂ ਕੀਤੀ, ਨਾ ਮਾਂ ਨੇ, ਨਾ ਪਿਓ ਨੇ, ਨਾ ਸਮਾਜ ਨੇ, ਨਾ ਸੰਸਾਰ ਨੇ, ਨਾ ਵਕਤ ਦੀ ਹਕੂਮਤਾਂ ਨੇ, ਇਸ ਤਰ੍ਹਾਂ ਦੀ ਕੋਈ ਮਿਹਨਤ ਨਹੀਂ। ਭਾਰਤ ਦੇ ਉੱਤੇ ਕਹਿ ਦਿੱਤਾ ਗਿਆ, ਭਾਰਤ ਦੀ ਰਾਜਨੀਤੀ ਧਾਰਮਿਕ ਤੌਰ ਤੇ ਨਿਰਪੱਖ। ਉਹ ਜ਼ਮਾਨਾ ਲੰਘ ਗਿਆ ਜਦ ਰਾਜੇ ਮਹਾਰਾਜੇ ਧਰਮ ਗੁਰੂ ਰੱਖਦੇ ਸਨ, ਰਾਜਗੁਰੂ ਰੱਖਦੇ ਸਨ, ਔਰ ਉਹਨਾਂ ਤੋਂ ਸਲਾਹ ਮਸ਼ਵਰਾ ਲੈ ਕੇ ਰਾਜਨੀਤੀ ਚਲਾਉਂਦੇ ਸਨ। ਉਹਦੇ ਜ਼ਮਾਨਾ ਲੰਘ ਗਿਆ। ਇਕਬਾਲ ਨੂੰ ਵੀ ਕਹਿਣਾ ਪਿਆ, ਜਲਾਲੇ ਪਾਤਸ਼ਾਹੀ ਹੋ ਜਾਂ ਜਮਹੂਰੀ ਤਮਾਸ਼ਾ ਹੋ, ਜੁਦਾ ਹੋ ਦੀ ਸਿਆਸਤ ਸੇ ਤੋ ਰਹਿ ਜਾਤੀ ਹੈ ਚੰਗੇ ਸੀ। ਧਰਮ ਨੂੰ ਇੱਕ ਪਾਸੇ ਕਰ ਦਿਓ, ਰਾਜਨੀਤੀ ਚੰਗੇਜ਼ ਖਾਂ ਬਚ ਜਾਣਗੇ, ਹੋਰ ਕੁਛ ਨਹੀਂ। ਧਰਮ ਨੂੰ ਸਮਾਜ ਤੋਂ ਇੱਕ ਪਾਸੇ ਕਰ ਦਿਓ ਤਾਂ ਪਰਿਵਾਰਕ ਜ਼ਿੰਦਗੀ 'ਚ ਕੱਲ ਕਲੇਸ਼ ਤੋਂ ਇਲਾਵਾ ਹੋਰ ਕੁਛ ਨਹੀਂ ਹੋਵੇਗਾ। ਅਤੇ ਧਰਮ ਨੂੰ ਕੱਢ ਦਿਓ ਅਰਥ ਵਿਵਸਥਾ ਦੇ 'ਚੋਂ, ਸਿਵਾਏ ਬੇਈਮਾਨੀ ਤੋਂ ਹੋਰ ਕੁਛ ਵੀ ਨਹੀਂ ਹੋਵੇਗਾ ਅਰਥ ਵਿਵਸਥਾ 'ਚ। ਧਰਮ ਜ਼ਿੰਦਗੀ ਦੇ ਹਰ ਪੱਖ ਨੂੰ ਸ਼ੁੱਧ ਕਰਦਾ ਹੈ, ਆਰਥਿਕ ਜੀਵਨ ਨੂੰ, ਸਮਾਜਿਕ ਜੀਵਨ ਨੂੰ, ਰਾਜਨੈਤਿਕ ਜੀਵਨ ਨੂੰ। ਧਰਮ ਮਹਾਨ ਹੈ, ਧਰਮ ਸਿਰਮੌਰ ਹੈ। ਧਰਮ ਨਾਲ ਮਨੁੱਖ ਦੇ ਅੰਦਰੋਂ ਨਿਕਲਦੇ ਨੇ ਪਸ਼ੂ, ਔਰ ਇੱਕ ਦਿਨ ਮਨੁੱਖਤਾ ਉਜਾਗਰ ਹੋ ਜਾਂਦੀ ਹੈ। ਅਤੇ ਜਦ ਇਹ ਜਪ ਕਰਦਾ ਰਹੇ ਤਾਂ ਇੱਕ ਦਿਨ ਮਨੁੱਖ ਦੇ ਅੰਦਰੋਂ ਹੀ ਪਰਮਾਤਮਾ ਪੈਦਾ ਹੋ ਜਾਂਦਾ। ਕਬੀਰ ਜਾਂ ਕੋ ਖੋਜ ਤੇ ਪਾਇਆ ਸੋਈ ਠੋਰ, ਸੋਈ ਫਿਰ ਕੇ ਤੂੰ ਭਾਇਆ ਜਾਂ ਕੋ ਕਹਿਤਾ ਹੋਰ। ਜਿਸ ਪਰਮਾਤਮਾ ਨੂੰ ਮੈਂ ਹੋਰ ਹੋਰ ਪਾਸੇ ਲੱਭਦਾ ਫਿਰਦਾ ਸੀ, ਉਹ ਤਾਂ ਮੈਂ ਖੁਦ ਆਪਣੇ ਅੰਦਰੋਂ ਪ੍ਰਗਟ ਕਰ ਲਿਆ, ਉਹ ਤਾਂ ਮੈਂ ਦੇਖ ਲਿਆ, ਐਵੇਂ ਮੈਂ ਭਟਕਦਾ ਰਿਹਾ। ਪਰ ਮਨੁੱਖ ਦੇ ਅੰਦਰੋਂ ਪਰਮਾਤਮਾ ਪ੍ਰਗਟ ਹੋਵੇ, ਇਸ ਤੋਂ ਪਹਿਲੇ ਅੰਦਰੋਂ ਪਸ਼ੂਆਂ ਨੂੰ ਕੱਢਣਾ ਪਏਗਾ, ਔਰ ਇੱਕ ਦਿਨ ਮਨੁੱਖਤਾ ਨੂੰ ਵੀ ਵਿਦਾਇਗੀ ਦੇਣੀ ਪਏਗੀ। ਤਾਂ ਹੀ ਜੋ ਹੈ ਪਰਮਾਤਮ ਤੱਤ ਮਨੁੱਖ ਦੇ ਅੰਦਰ ਜੋ ਹੈ ਉਜਾਗਰ ਹੋਵੇ। ਮਨੁੱਖ ਇੱਕ ਚੌਕ 'ਤੇ ਖੜਾ ਹੈ। ਤਾਂ ਮੈਂ ਦੋ ਦਿਨ ਪਹਿਲੇ ਅਰਜ਼ ਕੀਤੀ ਸੀ, ਅੱਗੇ ਜਾਏ ਤੇ ਪਰਮਾਤਮਾ, ਪਿੱਛੇ ਮੁੜੇ ਤੇ ਪਸ਼ੂ। ਸੱਜੇ ਚਲਾ ਗਿਆ ਤਾਂ ਦੇਵ ਜੋਨੀ, ਖੱਬੇ ਚਲਾ ਗਿਆ ਤਾਂ ਪ੍ਰੇਤ ਜੋਨੀ। ਔਰ ਮਨੁੱਖ ਦੇ ਅੰਦਰ ਇਤਨੀ ਸੰਭਾਵਨਾ ਛੁਪੀ ਹੋਈ ਹੈ।
ऐसा भी हो सकता है ना अगे जाए ना पिछे ना सज्जे ना खब्बे मुड़ मुड़ के फिर मनुख। यह सारिया संभावनावां मनुख के अंदर छुपिया हुई ने। गुरु ग्रंथ साहब जी महाराज की बाणी यह प्रेरणा देती है मनुख पिछे भी ना मुड़े सज्जे खब्बे भी झात ना मारे अगाऊ को उतरा अगे जाए। यह परमात्म तत्त नूं अपने अंदरों उजागर कर सके और जब कोई परमात्म तत्त नूं उजागर कर लैंदा है उसकी वास्तविक हालत कैसी होंदी ओ की आउंदा है। गुरु ग्रंथ साहब जी महाराज ने जो नक्शा खिंचे है वह मैं कल थोड़े सामने रखने की कोशिश करांगा। समा हो गया है तुसी इतना चेते रखना यात्रा दे चापां सारे हैं सब यात्री हैं पड़ाओ दर पड़ाओ लंघे आ रहे हैं कोई साथों पिछे होएगा कोई अगे होएगा सारे एक पड़ाओ ते नहीं आउणगे। ये भी मैं अर्ज करदे हां जब कोई सज्जन किसी रागी सिंह नूं कह देंदा ए शब्द सुनाओ मैनूं प्यारा लगता है तो दूजे की किसी होर शब्द की मंग आती है तो उदों मैं सोचदा इसका इस शब्द नाल तालमेल बैठ गया गल सारी इस शब्द तो उसकी मानसिक स्टेज का पता चलता है होर कुछ नहीं। ये भी मैं अर्ज करें तो अन वक् वक् स्टेजा वक् वक् पड़ावों के शब्द ने गुरु ग्रंथ साहब किधरे अरदासमई ने किधरे बैरागमई ने किधरे ज्ञानमई ने किधरे विज्ञानमई ने किधरे कला संपन्न ने कोई एक पहलू नहीं है गुरु ग्रंथ साहब जी महाराज की बाणी च जिस शब्द नाल तालमेल बैठता है मनुख का उस तो उसकी मानसिक अवस्था का पता चलता है कि यह की है ये वास्तविक जो है ये मनुख की है। तो कोई अगे होणगे थोथों कोई पिछे भी होणगे सतगुर रहमत करन बख्शिश करन कि जो पातशाह कह रहे हैं अगांकू तरांग पिछा फेर न मोड़ा नानक सिंज एह आवार बहुड़ ना होवी जनमड़ा अदकी इस जीवन की बाजी नूं जित ताकि मुड़ मुड़ के फिर तैनू ना आना पै फिर पिछे ना मुड़ना पै तू अगांकू तरांग परमात्म तत्त नूं अपने अंदरों उजागर कर सकें। साहिब गुरु ग्रंथ साहब जी महाराज सारियां लई ऐसा माहौल पैदा करन और सारियां दी ऐसी अवस्था बनाउण। इत्थे ही समाप्ति बड़े टिकाव नाल तुसीं सरवण कीता सारियां दा हार्दिक तौर ते धन्नवाद बुल चुकदी शमा। वाहिगुरु जी का खालसा वाहिगुरु जी। Yeah.